मेरी कविता मैनू ही लोग भेज देने हेठा मेरा नाम नहीं हुंदा हेठा लिखे हुंदा अज्ञात। तुहाडी खुली कविता दा विषय वस्तु की हुंदा? हाउ डेयर यू टू डिसाइड कि औरत दी स्कर्ट दा नाप गोड्यां तक होवे कि गिट्टियां तक। जेकर एक प्रिंसिपल मैडम अपनी बेटी नू सरकारी स्कूल च ला सकदे आ तां असीं क्यों नहीं ला सकते। शुरुआत तो पहला अंदर दी काली नू टका लिया है, सवालां दी लड़ी नू भी शब्दां अंदर बिठा लिया है, मां बोली दे मोह च भिज के असी दिल ते ऊड़ा वाह लिया है, ते उस ऊड़े दी ओट दे सदका असी रब दा नाम ध्या लिया है, ते प्रोग्राम साहित्यक तंदां दा मंच सजा लिया है। सत श्री अकाल जी, प्रोग्राम साहित्यक तंदां लैके मैं आदम मान हाजिर हाँ। सो जिमें कि तुहानू पता ही है कि प्रोग्राम साहित्यक तंदां विच मां बोली दी गल हुंदी आ, साहित्य दी गल हुंदी आ, साहित्य दीआं अलग अलग विधावां दी गल हुंदी आ। सो अज नाले तुहानू ये भी पता है कि प्रोग्राम साहित्यक तंदां विच साडे दरम्यान कोई ना कोई साहित्यकार पहुँचदा, ते वो अपने साहित्यक सफर बारे साडे नाल गल्लां बातां करदा, साहित्य बारे गल्लां बातां करदा। सो अज जो साडे दरम्यान शख्सियत पहुँचे ने उन्हां बारे तारुफ करवाउण तों पहलां मैं ये प्यारी जी किताब विखाउणी चाहुंदा। अलविदा तो पहला बड़ा सोहना सरवर्क है जी, तो कमल गीत सरहिंद ये इस किताब नूं लिखण वाले लेखकां ने, राइटर ने, पोइट ने मैम कमल गीत सरहिंद। तो इन्हां बारे मैं दस देवां कि लिखण तो इलावा ये सरकारी स्कूल विच बतौर प्रिंसीपल अपनियां सेवावां निभा रहे ने, ते सरकारी स्कूल भी कोई आम नहीं, सरकारी स्कूल स्मार्ट सरकारी स्कूल जिथे ये अपनियां सेवावां निभा रहे ने, माजरी पिंड रायपुर माजरी जिथे ये बतौर प्रिंसीपल काम कर रहे हैं। तो किताब बारे उन्हां दे प्रिंसीपल स्कूल बारे स्कूल दीआं गल्लां भी होणगीआं, सारीआं गल्लां होणगीआं, पर पहलां उन्हां दा आपां प्रोग्राम विच स्वागत करदे हां। मैम सत श्री अकाल जी, प्रोग्राम साहित्यक तंदां विच स्वागत है जी। मैम कमलगीत जी, सो सब तो पहलां तां मैं तुहानूं यही सवाल पुछदा भी मैं तां दस्सदा भी कमलगीत कौण ने? प्रिंसीपल ने, सरकारी स्मार्ट सरकारी स्कूल दे प्रिंसीपल ने, है ना। तो उन्हां दी एक किताब आई अलविदा तो पहला, ये मैं दसता। हुण मैं तुहानू पुछदा कि कमलगीत कौन ने? सत श्री अकाल दोस्तों, मैं कुछ सत्रां दे नाल अपनी गलबात शुरू करना चाहांगी। अग हाँ धुप हाँ ते फुल भी, अग हाँ धुप हाँ ते फुल भी, मेरी हर परत दी अलहदी कहानी है। पंजाब दे एक निके जिहे पिंड डकाला दे विचों जमी पली एक सधारण परिवार दे विचों उठ के सरकारी संस्थावां, सरकारी महिंद्रा कॉलेज, पंजाबी यूनिवर्सिटी तो विद्या प्राप्त करके एक सरकारी सीनियर सैकेंडरी स्कूल दे विच बतौर प्रिंसीपल सिद्धी भर्ती दे राहीं भर्ती होकर अपनियां सेवावां निभा रही हाँ। इस तों इलावा साहित्यिक सफर मेरा जारी है, कविता दे खेतर दे विच मैं अपनियां कोशिशां दे विच लगातार सफर कर रही हाँ। अपना अपनी का पुस्तक दे नाल मैं अपना हाजरी लगवाई है जी। जी बिल्कुल बिल्कुल, ये सफ़र बहुत वधिया चल रहा जी, थोड़ा एक किताब आ चुकी है ते एक आउण वाली आ, उस किताब बारे भी गल होगी, तुहाडे स्कूल बारे भी गल होगी जिहड़ा स्मार्ट सरकारी स्कूल आ जी जी। पर कमलगीत जी, मैं उस तो पहला पुछना चाहवांगा भी तुहाडा असल नाम कमलगीत ही है? नहीं जी, असल विच मेरा नाम जो है कमलजीत कौर है जी। अच्छा, कमलजीत तों कमलगीत होने बारे दसो। हाँ जी, असल विच अज तो 4 साल पहला जदों मैं कविता लिखण की शुरुआत की, उस समय नाम नूं साहित्यक बनाउण दे लई मेरे एक दोस्त ने मैनूं सजेस्ट किया कि तुहाडे नाम नूं सानूं साहित्यक बनाउणा चाहीदा है, तां उस नाम नूं एक साहित्यक रंगत देण दे लई असीं कमलजीत तों कमलगीत किया। बाकी जिवें कि आपां पहलां गल कीती है कि मैं सरहिंद शहर तों बिलोंग करदी हाँ, तां अपने शहर नूं रिप्रजेंट करन दे लई मैं कमलगीत दे नाल सरहिंद जोड़ के अपना जिहड़ा नाम हैगा उह साहित्यक खेत्र दे विच कमलगीत सरहिंद बना लिया, ते इसे नाम दे तौर ते मैं अपना साहित्यक कार्ज कर रही हाँ। अच्छा, जिवें तुसीं नाम चेंज करिया, सो मैं ये पूछना चाहवां भी नां दी किन्नी क महत्ता हुंदी आ? नां दी बहुत महत्ता हुंदी है। असल विच जो एक बंदे दे अंदर
प्रतिभा होंदी है, टैलेंट होंदी है, उसनों कोई ये नहीं कह सकते कि जी नाम बदलन दे नाल असी कोई अपनी प्रतिभा नूं होर निखार सकते हैं। बस एक साहित्यिक पहचान लगती है, एक साहित्यिक पहचान होंदी है साड़ी, है ना। असी एक आम परसन दे विचों जदों एक निकल के किसी खास खेत्र वल वधदे आ तां सानूं उस चीज़ नूं एक साहित्यिक रंगत देण दे लई मैं इस नाम नूं अपने नवें नाम वजों चुणिया, जिसनों कि मैं साहित्यिक खेत्र दे विच मैनू चंगा लगता। बस बिल्कुल, वैसे बड़ा प्यारा नाम है जी कमल गीत। तो आप तुहाडे नाम बारे तो गल कर ली है मैम, है ना। हुण आपां गल करिए ये किताब थोड़ी जिहड़ी पलेठी किताब आ अलविदा तो पहला जी, ये नाम बारे दसो भी अलविदा तो पहला ये तुहाडे जहन दे विच किदां आया नाम, तो ये बारे दसो सानू। अलविदा तो पहला, अलविदा तो पहला सिर्फ इस पुस्तक का ही टाइटल नहीं है जी, असल विच इस दे विच एक कविता है अलविदा तो पहला जी। वो कविता बहुत देर पहला लिख दी गई सी जी, जी। बाद विच ये डिसाइड किया गया जो मैनू ए लग्या कि मेरी किताब का नाम अलविदा तो पहला तो इलावा कोई होर हो ही नहीं सकता जी। पूरी दी पूरी जो कविता है वह उस टाइटल नू रीप्रजेंट करती है, इसलिए अच्छा, अलविदा तो पहला नाम जिहड़ा हैगा उह नाम बड़ा प्यारा जी अलविदा तो पहला। ए मैं चाहवांगा तुसीं उह कविता जी जे साडे नाल सांझी करो तां जी। बिल्कुल, अलविदा तो पहला हाँ जी जी इरशाद। अलविदा तो पहला, अलविदा तो पहला, अलविदा तो पहला मैं आखरी वार उहनूं रज के तकिया, अलविदा तो पहला मैं आखरी वार उहनूं रज के तकिया, नरमी दे नाल उहदियां गल्लां नूं छोहिया, जुल्फां नूं हटा के उहदे सूहे मत्थे नूं चुम्मिया, बाहां विच भर के उहनूं इदां गल नाल लाया जिवें मैं लम्मी जंग ते चलिया होवां, दो खारे हंजू मेरिया गल्लां चो तिलक के उहदियां वालां चा टक गए, वो तो तमाम उम्र खुश रहण दा वादा लै मैं चुप चाप खामोश जिहा फिजा चो निकलिया, ये मेरी उस नाल आखरी मुलाकात सी, इस तो बाद शायद मैं कदे अपने आप नूं भी नहीं मिलांगा। क्या बात है जी, क्या बात है, बड़ा तुहाडा बोलन दा लहजा ही बड़ा प्यारा जी। अच्छा, खुली कविता नूं लिखना एक अलग आ, पर उनूं अच्छा खुली कविता ते वार्तक च कोई बाला फर्क नहीं हैगा, थोड़ी प्रेजेंटेशन ही आई थिंक। हाँ जी, जेकर आपां खुली कविता ते वार्तक दी एक फर्क दी गल करदे आं, अंतर दी गल करदे आं, तां देखो वार्तक एक सीधी सपाट तरीके नाल कीती हुई गल है, परंतु खुली कविता बेशक उह खुली हुंदी है पर असल विच उहदे विच वी इक रिदम लै ताल उह तुहानूं देखण नूं मिलेगी। ਤੁਸੀਂ ਜਦੋਂ ਵੀ ਖੁੱਲ੍ਹੀ ਕਵਿਤਾ ਨੂੰ ਪੜ੍ਹੋਗੇ, ਹੈ ਨਾ, ਤਾਂ ਤੁਹਾਨੂੰ ਉੱਥੇ ਜਿਹੜੇ ਪੌਜ਼ ਹੁੰਦੇ ਨੇ ਵੱਖ ਵੱਖ ਥਾਂ ਦੇ ਉੱਪਰ, ਹੈ ਨਾ, ਉਹਦੇ ਵਿੱਚ ਵੀ ਇੱਕ ਸੰਗੀਤ ਚੱਲਦਾ ਹੁੰਦਾ। ਤੁਸੀਂ ਇਹ ਖੁੱਲ੍ਹੀ ਕਵਿਤਾ ਵਾਰਤਕ ਨਾਲੋਂ ਵੱਖਰੀ ਹੁੰਦੀ ਹੈ, ਬਿਲਕੁਲ, ਅਤੇ ਉਹਦੇ ਵਿੱਚ ਰਿਦਮ ਦਾ ਬਹੁਤ ਫਰਕ ਹੁੰਦਾ, ਲੈ ਦਾ, ਸੰਗੀਤ ਦਾ, ਹੋਰ ਕਵਿਤਾ ਦੀਆਂ ਵਿਧਾਵਾਂ ਵਾਂਗੂ ਇਹਦੇ ਵਿੱਚ ਵੀ ਬਹੁਤ ਫਰਕ ਹੁੰਦਾ। ਬਿਲਕੁਲ ਬਿਲਕੁਲ, ਤੁਹਾਡਾ ਬਾਕੀ ਇੱਕ ਗੱਲ ਹੋਰ ਆ, ਇੱਕ ਪੜ੍ਹਨ ਦਾ ਤੁਹਾਡਾ ਲਹਿਜ਼ਾ ਵੀ ਹੁੰਦਾ, ਜਿਵੇਂ ਤੁਸੀਂ ਬੋਲ ਕੇ ਸੁਣਾਈ ਆ ਤਾਂ ਬੋਲ ਕੇ ਉਹ ਇੱਕ ਅਲੱਗ ਅਸਰ ਰੱਖਦੀ ਆ ਉਹ ਚੀਜ਼। ਅਤੇ ਮੈਂ ਇੱਕ ਹੋਰ ਤੁਹਾਡੇ ਤੋਂ ਸਵਾਲ ਪੁੱਛਣਾ ਵੀ ਕਿਤਾਬ ਬਾਰੇ, ਇਹ ਜੀ ਇਹ ਬੜਾ ਪਿਆਰਾ ਸਰਵਰਕ ਹੈ ਜੀ, ਇਹ ਮੈਨੂੰ ਤਾਂ ਪਹਿਲੀ ਨਜ਼ਰੇ ਇਸੇ ਸਰਵਰਕ ਨੇ ਮੋਹ ਲਿਆ, ਹੈ ਨਾ, ਇਹਦੇ ਬਾਰੇ ਦੱਸੋ ਵੀ ਇਹ ਕਿੱਦਾਂ ਡਿਜ਼ਾਇਨ ਕਰਿਆ, ਕਿਹਨੇ ਡਿਜ਼ਾਇਨ ਕਰਿਆ, ਇਹ ਬੜਾ ਪਿਆਰਾ ਹੈ ਜੀ। ਇਹ ਜੀ ਕਿਤਾਬ ਜੋ ਹੈ ਅਸਲ ਵਿੱਚ ਅਜ਼ੀਜ਼ ਬੁੱਕ ਹਾਊਸ ਆਟੋਮਨ ਆਰਟ ਪਬਲੀਕੇਸ਼ਨ ਪਟਿਆਲਾ ਤੋਂ ਪਬਲਿਸ਼ ਕੀਤੀ ਗਈ ਹੈ, ਉਹਨਾਂ ਵੱਲੋਂ ਹੀ ਜਿਹੜਾ ਸਰਵਰਕ ਹੈਗਾ ਇਹ ਡਿਜ਼ਾਇਨ ਕੀਤਾ ਗਿਆ। ਇਹ ਇੱਕ ਬਹੁਤ ਹੀ ਖੂਬਸੂਰਤ ਸਰਵਰਕ ਹੈ, ਹਰ ਇੱਕ ਪਰਸਨ ਜੋ ਇਸ ਕਿਤਾਬ ਨੂੰ ਦੇਖਦਾ ਹੈ ਤਾਂ ਮੈਨੂੰ ਇਹ ਸਰਵਰਕ ਦੇ ਲਈ ਵਧਾਈਆਂ ਦਿੰਦੇ ਨੇ ਕਿ ਮੈਮ ਦਿਸ ਇਜ਼ ਇੱਕ ਯੂਨੀਕ ਵੱਖਰੀ ਕਿਸਮ ਦਾ ਸਰਵਰਕ ਹੈ। ਗੱਲ ਹੁੰਦੀ ਹੈ ਇਸ ਸਰਵਰਕ ਦੀ, ਅਸੀਂ ਅਸਲ ਵਿੱਚ ਸਾਡੇ ਕੋਲ ਇੱਕ ਫੋਟੋ ਸੀਗੀ, ਅਸੀਂ ਉਸ ਫੋਟੋ ਨੂੰ, ਉਹ ਫੋਟੋ ਮੈਨੂੰ ਬਹੁਤ ਪਸੰਦ ਸੀ, ਮੈਨੂੰ ਐਂ ਲੱਗਦਾ ਸੀਗਾ ਕਿ ਮੇਰੇ ਕਿਤਾਬ ਦੇ ਟਾਈਟਲ ਦੇ ਨਾਲ, ਵਿਸ਼ੇ ਦੇ ਨਾਲ ਇਹ ਸਰਵਰਕ ਹੀ ਇਨਸਾਫ ਕਰ ਸਕਦਾ, ਤਾਂ ਅਸੀਂ ਇਸ ਸਰਵਰਕ ਨੂੰ ਇਸ ਤਰੀਕੇ ਨਾਲ ਡਿਜ਼ਾਇਨ ਕੀਤਾ। ਇਹਦੇ ਵਿੱਚ ਕਲਰਸ ਤੁਸੀਂ ਜੇਕਰ ਇਸ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਦੇਖਣ ਤੋਂ ਪਤਾ ਚੱਲੇਗਾ ਕਿ ਇੱਕ ਔਰਤ ਹੈ ਉਹਦੇ ਸਿਰ ਦੇ ਉੱਪਰ ਜੋ ਜਦੋਂ ਚੁੰਨੀ, ਅਸਲ ਵਿੱਚ ਉਹ ਸਾਰੀ ਚੁੰਨੀ ਹੋਈ ਹੈ, ਜਦੋਂ ਚੁੰਨੀ ਉਹਦੇ ਸਿਰ ਦੇ ਉੱਤੇ ਆਉਂਦੀ ਹੈ ਤਾਂ ਉਹਦੇ ਸ਼ੋਖ ਰੰਗ ਹੋ ਜਾਂਦੇ ਨੇ, ਪਰੰਤੂ ਜਦੋਂ ਉਹੀ, ਹਾਂ ਬਿਲਕੁਲ, ਜਦੋਂ ਉਹੀ ਚੁੰਨੀ ਰਸਤੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਇੱਕ ਯਾਤਰਾ, ਇੱਕ ਵਿਰਾਗ, ਇੱਕ ਸਫ਼ਰ, ਇੱਕ ਵਿਦਾਇਗੀ ਦੇ ਵਿੱਚ ਜਦੋਂ ਤਬਦੀਲ ਹੋ ਜਾਂਦੀ ਹੈ ਤਾਂ ਉਹਦੇ ਰੰਗ ਨੇ ਜਿਹੜੇ ਉਹ
ਚਿੱਟੇ ਹੋ ਜਾਂਦੇ ਚਿੱਟੇ ਹੋ ਜਾਂਦੇ ਨੇ। ਵੇਖੋ ਜੀ ਮਤਲਬ ਇੱਕ ਉਹ ਦੂਰ ਤੱਕ ਦਾ ਰਸਤਾ ਹੈਗਾ ਪਹਾੜਾਂ ਦੇ ਵਿੱਚ ਜਾ ਰਿਹਾ ਹੈਗਾ, ਇਧਰੋਂ ਸੂਹੀ ਹੈਗਾ ਰੰਗ ਚੁੰਨੀ ਦਾ। ਬਿਲਕੁਲ। ਸੋ ਕਹਿੰਦੇ ਇੱਕ ਇੱਕ ਤਸਵੀਰ ਹਜ਼ਾਰਾਂ ਸ਼ਬਦਾਂ ਦੇ ਬਰਾਬਰ ਹੁੰਦੀ ਹੈ। ਅਸਲ ਵਿੱਚ ਇੱਕ ਤਸਵੀਰ ਹੀ ਸਾਰਾ ਕੁਝ ਤੁਹਾਨੂੰ ਰੀਪ੍ਰੈਜ਼ੈਂਟ ਕਰ ਰਹੀ ਹੈ, ਉਹਦਾ ਚਿੱਤਰਣ ਕਰ ਰਹੀ ਹੈ ਕਿ ਜਦੋਂ ਅਸੀਂ ਖੂਬਸੂਰਤ ਪਲਾਂ ਦੇ ਵਿੱਚ ਹੁੰਦੇ ਹਾਂ ਤਾਂ ਜ਼ਿੰਦਗੀ ਕਿੰਨੀ ਖੂਬਸੂਰਤ, ਸ਼ੋਖ, ਰੰਗਦਾਰ, ਰੰਗੀਨ ਹੁੰਦੀ ਹੈ। ਬਿਲਕੁਲ। ਅਤੇ ਜਦੋਂ ਵਿਦਾਇਗੀ ਦੇ ਪਲਾਂ ਵੱਲ ਅਸੀਂ ਵੱਧਦੇ ਹਾਂ ਤਾਂ ਜਿਹੜੀ ਜ਼ਿੰਦਗੀ ਹੈਗੀ ਉਹ ਵੀ ਵੀਰਾਨ ਹੋ ਜਾਂਦੀ ਹੈ, ਵੀਰਾਨ ਹੋ ਜਾਂਦੀ ਆ ਥੋੜ੍ਹਾ, ਹੈ ਨਾ। ਅਤੇ ਮੈਂ ਉਹੀ ਗੱਲ ਕਰ ਰਿਹਾ ਸੀ ਜਿਵੇਂ ਨਾਮ ਦੀ ਮਹੱਤਤਾ, ਕਿਤਾਬ ਦੇ ਨਾਮ ਦੀ ਮਹੱਤਤਾ, ਤੁਹਾਡੇ ਖੁਦ ਦੇ ਨਾਮ ਦੀ, ਉਵੇਂ ਇਹ ਇੱਕ ਜਿਹੜਾ ਸਰਵਰਕ ਆ ਇਹਦਾ ਕਿਤਾਬ ਦਾ, ਹੈ ਨਾ, ਉਹ ਵੀ ਬੜਾ ਬੜਾ ਕੁਝ ਬੜੇ ਮਾਇਨੇ ਰੱਖਦਾ ਕਿ ਨਹੀਂ ਜੀ, ਜ਼ਿਹਨ ਦੇ ਵਿੱਚ ਰੱਖਣਾ ਵੀ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਡੇ ਦਿਮਾਗ 'ਚ ਪਹਿਲਾਂ ਹੀ ਸੀ ਇਹ ਚੀਜ਼ ਇਹਦੇ ਬਾਰੇ ਜੀ? ਬਿਲਕੁਲ। ਅੱਛਾ, ਇਹਦੇ ਵਿੱਚ ਇਸ ਕਿਤਾਬ ਬਾਰੇ ਦੱਸੋ, ਇਹਦੇ ਵਿੱਚ ਕਿੱਦਾਂ ਦੀਆਂ ਕਵਿਤਾਵਾਂ ਨੇ, ਤੁਸੀਂ ਕਿੱਦਾਂ ਦੀ ਮਤਲਬ ਸਾਹਿਤ ਦੀਆਂ ਜਿਵੇਂ ਵਿਧਾਵਾਂ ਹੁੰਦੀਆਂ, ਸਿਨਫ ਹੁੰਦੀ ਆ, ਹੈ ਨਾ, ਕਿਹੜੀ ਚੀਜ਼ ਜ਼ਿਆਦਾ ਲਿਖਦੇ ਹੋ ਤੁਸੀਂ? ਮੈਂ ਅਸਲ ਵਿੱਚ ਖੁੱਲ੍ਹੀ ਕਵਿਤਾ, ਖੁੱਲ੍ਹੀ ਨਜ਼ਮ ਦੇ ਵਿੱਚ ਮੈਨੂੰ ਜ਼ਿਆਦਾ ਆਪਣੀ ਕਮਾਂਡ ਲੱਗਦੀ ਹੈ, ਕਿਉਂਕਿ ਮੇਰੀ ਅਸਲ ਵਿੱਚ ਜਿਹੜੀ ਇਹ ਪਹਿਲੀ ਕਿਤਾਬ ਹੈ, ਮੇਰੀ ਸ਼ੁਰੂਆਤ ਹੈ, ਤਾਂ ਇਹਦੇ ਵਿੱਚ ਸਾਰੀਆਂ ਜਾਂ ਸਾਰੀਆਂ ਜੋ ਕਵਿਤਾਵਾਂ ਨੇ ਉਹ ਖੁੱਲ੍ਹੀਆਂ ਕਵਿਤਾਵਾਂ ਨੇ ਜੀ। ਅਤੇ ਇਹ ਕਿਤਾਬ ਆਈ ਕਦੋਂ ਸੀ ਜੀ? ਇਹ ਜੀ ਜਨਵਰੀ 2001 ਵਿੱਚ। ਠੀਕ ਹੈ। ਅੱਛਾ, ਇਹ ਕਿਤਾਬ ਤੱਕ ਜਿਹੜੀਆਂ ਤੁਸੀਂ ਰਚਨਾਵਾਂ ਸੀ ਤੁਹਾਡੀਆਂ ਆਪਣੀਆਂ ਜੀ, ਤੁਸੀਂ ਲਿਖਣ ਲੱਗੇ ਪਹਿਲੀ ਵਾਰੀ, ਤੁਸੀਂ ਕਦੋਂ ਇਹ ਤੁਹਾਨੂੰ ਲਿਖਣ ਦਾ ਪਹਿਲੀ ਵਾਰੀ ਫੁਰਨਾ ਕਦੋਂ ਲੱਗਿਆ, ਸਾਹਿਤ ਦੀ ਚੇਟਕ ਕਿੱਥੋਂ ਲੱਗੀ, ਇਹ ਚੀਜ਼ ਬਾਰੇ ਥੋੜ੍ਹਾ ਜਿਹਾ ਦੱਸੋ। ਅਸਲ ਵਿੱਚ ਜਦੋਂ ਮੈਂ ਸਰਕਾਰੀ ਮਹਿੰਦਰਾ ਕਾਲਜ ਦੀ ਸਟੂਡੈਂਟ ਸੀਗੀ ਤਾਂ ਉਸ ਸਮੇਂ ਦੇ ਵਿੱਚ ਪਹਿਲੀ ਵਾਰੀ ਮੈਂ ਸੁਰਜੀਤ ਪਾਤਰ ਜੀ ਦੀ ਦਾ ਕਾਵਿ ਸੰਗ੍ਰਹਿ ਸੀਗਾ ਬਿਰਖ ਅਰਜ ਕਰੇ, ਉਹਨੂੰ ਪੜ੍ਹਿਆ। ਅੰਮ੍ਰਿਤਾ ਪ੍ਰੀਤਮ ਜੀ ਦੀ ਸੁਨੇਹੜੇ ਪੜ੍ਹੀ। ਉੱਥੋਂ ਮੈਨੂੰ ਕਿਤੇ ਇੱਕ ਜਦੋਂ ਪਿੰਡਾਂ ਦੇ ਵਿੱਚ ਨਿਕਲ ਕੇ ਅਸੀਂ ਕਾਲਜਾਂ ਵੱਲੋਂ ਆਉਂਦੇ ਹਾਂ ਤਾਂ ਪਹਿਲੀ ਵਾਰੀ ਪਤਾ ਲੱਗਦਾ ਕਿ ਅੱਛਾ, ਕਵਿਤਾ ਵੀ ਕੋਈ ਚੀਜ਼ ਹੁੰਦੀ ਹੈ ਨਾ, ਉਹਦੇ ਨਾਲ ਸਾਡਾ ਇੱਕ ਮੋਹ ਪੈਂਦਾ। ਉੱਥੋਂ ਫਿਰ ਸਾਡੇ ਅੰਦਰ ਇੱਕ ਆਪਣੇ ਆਪ ਵਿੱਚ ਉਸ ਆਪਣੀਆਂ ਭਾਵਨਾਵਾਂ ਨੂੰ ਇੱਕ ਪੇਸ਼ਕਾਰੀ ਦੀ ਸਾਡੇ ਅੰਦਰ ਇੱਕ ਜਜ਼ਬਾ ਜਾਗਦਾ। ਉਸੇ ਵੇਲੇ ਹੀ ਮੈਨੂੰ ਲੱਗਿਆ ਕਿ ਹਾਂ, ਮੈਨੂੰ ਵੀ ਇਸ ਚੀਜ਼ ਦਾ ਸ਼ੌਂਕ ਹੈ। ਸ਼ੁਰੂਆਤ ਦੇ ਵਿੱਚ ਮੈਂ ਐਵੇਂ ਹੀ ਕਵਿਤਾਵਾਂ ਸੀਗੀਆਂ ਉਹ ਆਪਣੀ ਨੋਟਬੁੱਕ 'ਤੇ ਲਿਖ ਲੈਂਦੀ ਸੀਗੀ। ਜਦੋਂ ਬਹੁਤ ਸਾਰੀਆਂ ਅੱਗੇ ਅੱਗੇ ਜਿਸ ਤਰ੍ਹਾਂ ਨੌਲੇਜ ਹੁੰਦੀ ਗਈ, ਬਹੁਤ ਸਾਰੀਆਂ ਜਦੋਂ ਕਵਿਤਾਵਾਂ ਇਕੱਠੀਆਂ ਹੋ ਗਈਆਂ ਤਾਂ ਫਿਰ ਮੈਂ ਸੋਚਿਆ ਕਿ ਮੈਨੂੰ ਇੱਕ ਕਿਤਾਬ ਦੇ ਰੂਪ ਵਿੱਚ ਇਹਨਾਂ ਨੂੰ ਸਮੇਟਣਾ ਚਾਹੀਦਾ। ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ। ਪਰ ਫਿਲਹਾਲ ਵੇਲਾ ਜਿਹੜਾ ਪ੍ਰੋਗਰਾਮ ਸਾਹਿਤਕ ਤੰਦਾਂ ਦੇ ਵਿੱਚ ਉਹ ਇੱਕ ਨਿੱਕੀ ਜਿਹੀ ਬ੍ਰੇਕ ਦਾ ਹੋ ਗਿਆ, ਬ੍ਰੇਕ ਦੇ ਉਸ ਪਾਰ ਵੀ ਕਿਤਾਬ ਬਾਰੇ, ਸਾਹਿਤ ਬਾਰੇ, ਇਹਨਾਂ ਦੇ ਕਹਿ ਲਓ ਵੀ ਸਕੂਲ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਸੋ ਆਜੋ ਮਿਲਦੇ ਹਾਂ ਇੱਕ ਨਿੱਕੀ ਜਿਹੀ ਬ੍ਰੇਕ ਤੋਂ ਬਾਅਦ। ਛੂੰਹਦੀ ਹੈ ਅਹਿਸਾਸਾਂ ਨੂੰ ਅਤੇ ਸ਼ਬਦਾਂ ਨਾਲ ਆਗਾਸਾਂ ਨੂੰ ਜੋ ਟੋਲਦੀ ਹੈ, ਜਦੋਂ ਉਦਾਸ ਹੋਵੇ ਜਾਂ ਖੁਸ਼ ਫਿਰ ਖੁੱਲ੍ਹੀ ਕਵਿਤਾ ਖੁੱਲ੍ਹ ਕੇ ਬੋਲਦੀ ਹੈ। ਸਾਡੇ ਦਰਮਿਆਨ ਮੈਡਮ ਕਮਲਗੀਤ ਜੀ ਨੇ, ਉਹਨਾਂ ਨਾਲ ਪ੍ਰੋਗਰਾਮ ਅੱਗੇ ਵਧਾਉਣੇ ਆ। ਕਮਲਗੀਤ ਮੈਮ, ਆਪਾਂ ਤੁਹਾਡੇ ਲਿਖਣ ਬਾਰੇ, ਤੁਹਾਡੇ ਨਾਮ ਬਾਰੇ, ਕਿਤਾਬ ਦੇ ਨਾਮ ਬਾਰੇ, ਤੁਹਾਡੇ ਪਿੰਡ ਬਾਰੇ ਗੱਲ ਹੋ ਗਈ ਆ, ਹੈ ਨਾ। ਸੋ ਹੁਣ ਗੱਲ ਜਿਹੜੀ ਕਰਦੇ ਹਾਂ ਅੱਗੇ, ਤੁਸੀਂ ਖੁੱਲ੍ਹੀ ਕਵਿਤਾ ਲਿਖਦੇ ਹੋ ਜੀ, ਅਤੇ ਖੁੱਲ੍ਹੀ ਕਵਿਤਾ ਅਤੇ ਵਾਰਤਕ ਦਾ ਆਪਾਂ ਉਹ ਵੀ ਸਮਝ ਲਿਆ, ਭੇਦ ਵੀ ਸਮਝ ਲਿਆ ਵੀ ਕਿੰਨਾ ਕੁ ਫਰਕ ਹੁੰਦਾ ਉਹਦੇ 'ਚ। ਖੁੱਲ੍ਹੀ ਕਵਿਤਾ ਦੇ ਵਿੱਚ ਵੀ ਅੱਗੇ ਵਿਸ਼ਾ ਵਸਤੂ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੀ ਖੁੱਲ੍ਹੀ ਕਵਿਤਾ ਦਾ ਵਿਸ਼ਾ ਵਸਤੂ ਕੀ ਹੁੰਦਾ? ਅਸਲ ਵਿੱਚ ਜੇਕਰ ਆਪਾਂ ਮੇਰੀ ਕਵਿਤਾ ਦੇ ਵਿੱਚ ਵਿਸ਼ਿਆਂ ਦੀ ਗੱਲ ਕਰੀਏ ਤਾਂ ਮੈਂ ਹਰ ਇੱਕ ਵਿਸ਼ੇ ਦੇ ਉੱਪਰ ਕਵਿਤਾ ਲਿਖਣ ਦੀ ਕੋਸ਼ਿਸ਼ ਕਰਦੀ ਹਾਂ। ਇਹਦੇ ਵਿੱਚ ਜਿਹੜਾ ਮੇਰਾ ਕਵਿਤਾ ਦਾ ਕੇਂਦਰੀ ਧੁਰਾ ਹੈ, ਹਾਂਜੀ, ਉਹ ਪਿਆਰ ਮੁਹੱਬਤ ਹੈ। ਠੀਕ ਹੈ ਜੀ। ਪਿਆਰ ਮੁਹੱਬਤ ਦੇ ਨਾਲ ਨਾਲ ਸਮਾਜਿਕ ਸਰੋਕਾਰ, ਸਮਾਜ ਵਿੱਚ ਔਰਤਾਂ ਦੀ ਸਥਿਤੀ, ਉਸ ਤੋਂ ਇਲਾਵਾ ਕੁਦਰਤ, ਬਨਸਪਤੀ, ਹਰ ਇੱਕ ਉਹ ਚੀਜ਼ ਨੂੰ ਮੈਂ ਆਪਣੀ ਕਵਿਤਾ ਦੇ ਵਿੱਚ ਕਵਰ ਕੀਤਾ। ਜੋ ਵੀ ਮੈਨੂੰ ਲੱਗਦਾ ਆਲੇ ਦੁਆਲੇ ਮੈਂ ਦੇਖਦੀ ਹਾਂ ਜਾਂ ਜੋ ਮੈਨੂੰ ਮਹਿਸੂਸ ਹੁੰਦਾ ਜਾਂ ਲੋਕਾਂ ਦੀਆਂ ਸਮੱਸਿਆਵਾਂ, ਵਿਦਿਆਰਥੀਆਂ ਦੀਆਂ ਸਮੱਸਿਆਵਾਂ, ਮੇਰੀ ਨੌਕਰੀ ਦੇ ਨਾਲ ਸੰਬੰਧਿਤ ਕੁਛ ਵਿਸ਼ੇ ਨੇ, ਹਰ ਇੱਕ ਵਿਸ਼ੇ ਦੇ ਉੱਪਰ ਮੈਂ ਹੱਥ ਅਜਮਾਉਣ ਦੀ ਕੋਸ਼ਿਸ਼। ਅੱਛਾ, ਤੁਹਾਡੇ ਆਲੇ ਦੁਆਲੇ ਜੋ ਕੁਛ ਵੀ ਘਟਨਾਵਾਂ ਘਟਦੀਆਂ ਨੇ, ਹੈ ਨਾ, ਉਹ ਤੁਹਾਡੇ ਮਨ ਦੇ ਉੱਤੇ ਅਸਰ ਪਾਉਂਦੀਆਂ ਨੇ ਅਤੇ ਉਹ ਅਸਰ ਦੇ ਵਿੱਚੋਂ ਕਵਿਤਾ, ਕਹਾਣੀ ਜਾਂ ਗਜ਼ਲ ਨਿਕਲਦੀ ਆ, ਹੈ ਨਾ। ਸੋ ਉਹੀ ਸਾਹਿਤ ਦੀ ਸਿਰਜਣਾ ਬਣਦਾ। ਸੋ ਸਿਰਜਣਾ ਦੀ ਗੱਲ ਹੋ ਰਹੀ ਆ, ਖੁੱਲ੍ਹੀ ਕਵਿਤਾ ਦੀ ਗੱਲ ਹੋ ਰਹੀ ਆ, ਔਰਤਾਂ ਦੀ ਗੱਲ ਕਰੀ ਤੁਸੀਂ, ਸਮਾਜ ਦੀ ਗੱਲ ਕਰੀ ਤੁਸੀਂ, ਬੱਚਿਆਂ ਦੀ ਗੱਲ ਕਰੀ ਤੁਸੀਂ, ਆਪਣੇ ਰੁਜ਼ਗਾਰ ਦੀ ਗੱਲ ਕਰੀ ਤੁਸੀਂ, ਅਧਿਆਪਨ ਦੀ ਗੱਲ ਕਰੀ ਤੁਸੀਂ, ਹਰ ਵਿਸ਼ੇ 'ਤੇ ਲਿਖਦੇ ਹੋ, ਹੈ ਨਾ। ਜੇ ਮੈਂ ਕਹਾਂ ਔਰਤ ਬਾਰੇ ਕੋਈ ਲਿਖੀ ਹੋਈ ਤੁਹਾਡੀ ਲਿਖਤ ਤੁਹਾਡੇ ਜ਼ਿਹਨ 'ਚ ਆ ਰਹੀ ਹੋਵੇ ਤਾਂ ਸਾਡੇ ਨਾਲ ਸਾਂਝੀ ਕਰਨਾ ਚਾਹੋ? ਹਾਂਜੀ, ਬਿਲਕੁਲ। ਔਰਤਾਂ ਦੇ ਉੱਪਰ ਮੈਂ ਬਹੁਤ ਕਵਿਤਾਵਾਂ ਲਿਖੀਆਂ ਨੇ
ਉਹ ਕਵਿਤਾਵਾਂ ਨੇ ਉਹ ਸਭ ਵੱਲੋਂ ਬਹੁਤ ਜ਼ਿਆਦਾ ਪਸੰਦ ਵੀ ਕੀਤੀਆਂ ਗਈਆਂ ਨੇ। ਇਹਦੇ ਵਿੱਚੋਂ ਆਪਾਂ ਇੱਕ ਕਵਿਤਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਉਸ ਕਵਿਤਾ ਦਾ ਸਿਰਲੇਖ ਹੈ ਹਾਊ ਡੇਅਰ ਯੂ ਜੀ। ਇਹਦੇ ਵਿੱਚ ਇਹੀ ਚੀਜ਼ ਨੂੰ ਪ੍ਰੈਜ਼ੈਂਟ ਕੀਤਾ ਗਿਆ ਹੈ ਕਿ ਸਮਾਜ ਔਰਤ ਬਾਰੇ ਆਪਣੇ ਆਪ ਹੀ ਡਿਸਾਈਡ ਕਰੀ ਜਾਂਦਾ, ਉਹਨੂੰ ਇੱਦਾਂ ਲੱਗਦਾ ਕਿ ਔਰਤ ਕੋਲ ਸਮਝ ਹੀ ਨਹੀਂ ਹੈ ਡਿਸਾਈਡ ਕਰਨ ਦੀ, ਹੈ ਨਾ। ਤਾਂ ਇਹਦੀ ਇਸ ਕਵਿਤਾ ਦੇ ਵਿੱਚ ਮੈਂ ਇਹੀ ਪੇਸ਼ ਕੀਤਾ ਕਿ ਨਹੀਂ ਪਲੀਜ਼ ਔਰਤ ਨੂੰ ਡਿਸਾਈਡ ਕਰਨ ਦਿਓ, ਉਹਨੂੰ ਵੀ ਪਤਾ ਮੈਂ ਕੀ ਪਾਉਣਾ ਕੀ ਕਰਨਾ, ਉਹਨੂੰ ਵੀ ਹਰ ਇੱਕ ਚੀਜ਼ ਦੀ ਨੌਲੇਜ ਹੈ। ਆਪਾਂ ਜ਼ਿਆਦਾ ਇਹ ਨਾ ਉਸ ਨੂੰ ਜ਼ਿਆਦਾ ਜਿੰਨਾ ਦਬਾਵਾਂਗੇ ਤਾਂ ਉਹਦੇ ਨਾਲ ਉਹਦੀ ਜਿਹੜੀ ਪ੍ਰਤਿਭਾ ਹੈਗੀ ਉਹ ਦੱਬ ਜਾਂਦੀ ਹੈ। ਕਵਿਤਾ ਦਾ ਸਿਰਲੇਖ ਹੈ ਜੀ ਹਾਊ ਡੇਅਰ ਯੂ। ਹਾਊ ਡੇਅਰ ਯੂ ਟੂ ਡਿਸਾਈਡ, ਹਾਊ ਡੇਅਰ ਯੂ ਟੂ ਡਿਸਾਈਡ ਕਿ ਔਰਤ ਦੀ ਸਕਰਟ ਦਾ ਨਾਪ ਗੋਡਿਆਂ ਤੱਕ ਹੋਵੇ ਕਿ ਗਿੱਟਿਆਂ ਤੱਕ। ਹਾਊ ਡੇਅਰ ਯੂ ਟੂ ਡਿਸਾਈਡ ਕਿ ਔਰਤ ਦੀ ਸਕਰਟ ਦਾ ਨਾਪ ਗੋਡਿਆਂ ਤੱਕ ਹੋਵੇ ਕਿ ਗਿੱਟਿਆਂ ਤੱਕ। ਕੋਈ ਫਰਕ ਨਹੀਂ ਪੈਣਾ, ਕੋਈ ਫਰਕ ਨਹੀਂ ਪੈਣਾ ਜਦੋਂ ਤੱਕ ਤੁਸੀਂ ਆਪਣੀ ਨਜ਼ਰ ਦਾ ਤੀਰ ਦਰੁਸਤ ਨਹੀਂ ਕਰੋਗੇ। ਹਾਊ ਡੇਅਰ ਯੂ, ਹਾਊ ਡੇਅਰ ਯੂ ਟੂ ਡਿਸਾਈਡ ਕਿ ਔਰਤ ਦਾ ਜੀਵਨ। ਸੋਸਾਇਟੀ ਬਹੁਤ ਕਹਿੰਦੀ ਹੈ ਨਾ ਕਿ ਜੀ ਮੁੰਡਾ ਹੋਣਾ ਚਾਹੀਦਾ, ਮੁੰਡਾ ਹੋਣਾ ਚਾਹੀਦਾ, ਕੁੜੀਆਂ ਕੁਛ ਕਰ ਨਹੀਂ ਸਕਦੀਆਂ ਹੈਗੀਆਂ। ਹਰ ਇੱਕ ਲੇਡੀ ਨੂੰ, ਹਰ ਇੱਕ ਫੈਮਿਲੀ ਨੂੰ ਡਿਜ਼ਾਇਰ ਰਹਿੰਦੀ ਹੈ ਕਿ ਬਸ ਜੇ ਔਰਤ ਦੇ ਮੁੰਡਾ ਹੋ ਗਿਆ ਤਾਂ ਬਸ ਠੀਕ ਹੈ, ਅਦਰਵਾਈਜ਼ ਉਹਨੂੰ ਬਾਰ ਬਾਰ ਉਹ ਕੋਸਦੇ ਰਹਿੰਦੇ ਆ, ਹੈ ਨਾ ਜੀ। ਹਾਊ ਡੇਅਰ ਯੂ ਟੂ ਡਿਸਾਈਡ ਕਿ ਔਰਤ ਦਾ ਜੀਵਨ ਸਿਰਫ ਮੁੰਡਾ ਜੰਮਣ ਨਾਲ ਹੀ ਹਰਾ, ਜਦੋਂ ਮੇਰੀ ਕੁੱਖ ਨੂੰ ਧੀ ਪੁੱਤ ਦਾ ਭਾਰ ਵੱਧ ਘੱਟ ਨਹੀਂ ਮਹਿਸੂਸ ਹੁੰਦਾ ਜੀ, ਤਾਂ ਤੁਸੀਂ ਆਪਣੇ ਖਾਨਦਾਨ ਦਾ ਛੁਣਛਣਾ ਆਖਿਰ ਕਦੋਂ ਤੱਕ ਵਜਾਉਂਦੇ ਰਹੋਗੇ। ਕੀ ਬਾਤ, ਹਾਊ ਡੇਅਰ ਯੂ। ਬਹੁਤ ਕਹਿ ਲਓ ਵੀ ਘੱਟ ਸ਼ਬਦਾਂ ਦੇ ਵਿੱਚ ਨਾ ਤੁਸੀਂ ਬੜਾ ਵੱਡਾ ਕੁਝ ਕਹਿ ਗਏ ਹੋ। ਔਰਤ ਨੂੰ ਖੁਦ ਨੂੰ ਡਿਸਾਈਡ ਕਰਨਾ ਚਾਹੀਦਾ ਕਿ ਉਹਨੂੰ ਕੀ ਕਰਨਾ ਚਾਹੁੰਦੀ ਆ। ਉਹ ਬਿਲਕੁਲ, ਉਹ ਵੀ ਇਨਸਾਨ ਆ। ਬਿਲਕੁਲ, ਔਰਤ ਮਰਦ ਦਾ ਮਤਲਬ ਫਰਕ ਖੈਰ ਬਹੁਤ ਮਿਟ ਵੀ ਰਿਹਾ। ਅੱਛਾ, ਹੁਣ ਨਾਲੋਂ ਨਾਲ ਹੀ ਇੱਕ ਸਵਾਲ ਮੈਂ ਕਰਦਾ, ਤੁਸੀਂ ਕਿੱਦਾਂ ਵੇਖਦੇ ਹੋ ਇਸ ਚੀਜ਼ ਨੂੰ? ਜੇ ਆਪਾਂ ਗੱਲ ਕਰੀਏ ਅੱਜ ਤੋਂ ਪਹਿਲਾਂ ਦੀਆਂ ਔਰਤਾਂ ਦੀ, ਚਾਹੇ ਹੈ ਨਾ ਆਪਣੇ ਮਾਤਾ ਪਿਤਾ ਵਾਲੇ ਸਮੇਂ ਦੀ ਗੱਲ ਕਰੀਏ, 20 ਸਾਲ 30 ਸਾਲ ਪਹਿਲਾਂ ਦੀ ਗੱਲ ਕਰੀਏ ਅਤੇ ਅੱਜ ਦੀ ਔਰਤ ਦੀ ਸਥਿਤੀ ਦੀ ਗੱਲ ਕਰੀਏ, ਤਾਂ ਕੀ ਫਰਕ ਤੁਸੀਂ ਵੇਖਦੇ ਹੋ? ਅਸਲ ਵਿੱਚ ਉਸ ਸਮੇਂ ਵੀ ਔਰਤਾਂ ਬਹੁਤ ਟੈਲੈਂਟਡ ਸੀਗੀਆਂ, ਹੁਣ ਵੀ ਔਰਤਾਂ ਬਹੁਤ ਟੈਲੈਂਟਡ ਨੇ। ਪਹਿਲੇ ਸਮੇਂ ਦੇ ਵਿੱਚ ਸਿਰਫ ਇਹ ਸੀਗਾ ਕਿ ਪੇਰੈਂਟਸ ਵੱਲੋਂ, ਕਈ ਵਾਰੀ ਕੁੜੀ ਦੇ ਮਾਪਿਆਂ ਵੱਲੋਂ, ਕਈ ਵਾਰੀ ਉਹਦੇ ਪਤੀ ਵੱਲੋਂ, ਕਈ ਵਾਰੀ ਉਹਦੇ ਸਹੁਰੇ ਪਰਿਵਾਰ ਵੱਲੋਂ ਉਹਦੀਆਂ ਇੱਛਾਵਾਂ ਨੂੰ ਦਬਾ ਦਿੱਤਾ ਜਾਂਦਾ ਸੀਗਾ। ਬਿਲਕੁਲ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਔਰਤ ਹੈਗੀ ਹੈ, ਲੜਕੀ ਹੈ, ਉਹ ਜਾਗਰੂਕ ਹੈ, ਉਹਨੂੰ ਪਤਾ ਹੈ ਵੀ ਜੇਕਰ ਮੈਂ ਕਿਤੇ ਆਪਣੇ ਆਪ ਨੂੰ ਅੱਗੇ ਜਾ ਕੇ ਆਪਣੇ ਕੈਰੀਅਰ ਦੇ ਵਿੱਚ ਦੇ ਤੌਰ 'ਤੇ ਇਸਟੈਬਲਿਸ਼ ਕਰਦੀ ਹਾਂ ਤਾਂ ਮੈਂ ਸਮਾਜ ਦੇ ਵਿੱਚ ਚੰਗੀ ਤਰ੍ਹਾਂ ਸਰਵਾਈਵ ਕਰ ਸਕਦੀ ਹਾਂ, ਸੋਸ਼ਲ ਸਰਵਿਸ ਕਰ ਸਕਦੀ ਹਾਂ, ਖੁਦ ਆਪਣੀ ਜ਼ਿੰਦਗੀ ਨੂੰ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੀ ਹਾਂ। ਕੁਝ ਕੁ ਦਿਨ ਪਹਿਲਾਂ ਮੈਂ ਇੱਕ ਬਜ਼ੁਰਗ ਮਹਿਲਾ ਨੂੰ ਮਿਲੀ, ਉਹਨਾਂ ਨੇ ਉਹਨਾਂ ਦੀ ਬੜੀ ਰੀਝ ਸੀਗੀ ਕਿ ਉਹ ਮੇਰੀ ਕਿਤਾਬ ਪੜ੍ਹਨ, ਮੈਂ ਸਪੈਸ਼ਲ ਉਹਨਾਂ ਨੂੰ ਜਾ ਕੇ ਉਹ ਕਿਤਾਬ ਦੇ ਕੇ ਆਈ। ਉਹ ਕਿਤਾਬ ਦੇਣ ਦੇ ਟਾਈਮ ਜਦੋਂ ਉਹ ਮੈਨੂੰ ਕਿਤਾਬ ਵਾਪਸ ਕਰ ਰਹੇ ਸੀਗੇ, ਉਹ ਕਹਿੰਦੇ ਕਿ ਪੁੱਤ ਤੇਰੀ ਕਿਤਾਬ ਬਹੁਤ ਸੋਹਣੀ ਹੈ, ਮੈਂ ਨਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਚਾਹੁੰਦੀ ਸੀਗੀ ਪਰ ਮੈਨੂੰ ਮੌਕਾ ਨਹੀਂ ਮਿਲਿਆ। ਮੈਨੂੰ ਨਾ ਜਿਹੜੀ ਉਹਦੀ ਗੱਲ ਸੀਗੀ ਨਾ ਮੇਰੇ ਅੰਦਰ ਤੱਕ ਲੈ ਗਈ। ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਕਿ ਬੇਬੇ ਅਸੀਂ ਤੁਹਾਡੀ ਲਾਈਫ ਦੇ ਉੱਪਰ ਵੀ ਕੰਮ ਕਰਾਂਗੇ। ਤਾਂ ਕਿਤੇ ਇਹ ਹੁੰਦਾ ਕਿ ਹਾਂ ਪਹਿਲਾਂ ਦੀ ਔਰਤ ਸੀ ਉਹਨੂੰ ਘੁੱਟ ਲਿਆ ਜਾਂਦਾ ਸੀਗਾ, ਹੁਣ ਔਰਤ ਨੂੰ ਆਪਣੇ ਹੱਕਾਂ ਦਾ, ਆਪਣੇ ਅਧਿਕਾਰਾਂ ਦੀ ਜਾਗਰੂਕਤਾ ਹੈ, ਉਹ ਹੁਣ ਆਪਣੇ ਲਈ ਲੜ ਸਕਦੀ ਹੈ, ਸਟੈਂਡ ਲੈ ਸਕਦੀ ਹੈ, ਲੜ ਸਕਦੀ ਹੈ। ਅਤੇ ਇੱਕ ਗੱਲ ਹੋਰ ਵੀ, ਮਰਦ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜਨ ਲਈ ਔਰਤ ਦਾ ਖੁਦ ਮਤਲਬ ਚਾਹੇ ਪ੍ਰੋਫੈਸ਼ਨਲੀ ਰੱਖ ਲਓ ਚਾਹੇ ਹੈ ਨਾ ਵੀ ਆਪਦੇ ਪੈਰਾਂ 'ਤੇ ਖੜੇ ਹੋਣਾ ਕਿੰਨਾ ਕੁ ਜ਼ਰੂਰੀ ਹੈ? ਔਰਤ ਦਾ ਆਪਣੇ ਪੈਰਾਂ 'ਤੇ ਖੜੇ ਹੋਣਾ ਬਹੁਤ ਜ਼ਰੂਰੀ ਹੈ। ਜਿਹੜੀ ਔਰਤ ਆਪ ਖੁਸ਼ਹਾਲ ਹੈ, ਆਪ ਉਹਦਾ ਕੈਰੀਅਰ ਬਣਿਆ ਹੋਇਆ, ਆਪ ਉਹ ਸੂਝਵਾਨ ਹੈ, ਸੁਚੱਜੀ ਹੈ, ਪੜ੍ਹੀ ਲਿਖੀ ਹੈ, ਹੈ ਨਾ, ਉਹ ਆਪਣੀ ਵੀ ਮਦਦ ਕਰ ਸਕਦੀ ਹੈ, ਆਪਣੇ ਪਰਿਵਾਰ ਦੀ ਵੀ ਮਦਦ ਕਰ ਸਕਦੀ ਹੈ, ਆਪਣੇ ਪਤੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ। ਅੱਜ ਦਾ ਜਿਹੜਾ ਟਾਈਮ ਹੈਗਾ ਦੇਖੋ, ਤੁਹਾਨੂੰ ਵੀ ਪਤਾ ਮਹਿੰਗਾਈ ਦਾ ਦੌਰ ਹੈ, ਹੈ ਨਾ, ਉਸ ਸਮੇਂ ਦੇ ਵਿੱਚ ਪਰਿਵਾਰ ਵੀ ਚਲਾਉਣਾ, ਬੱਚਿਆਂ ਨੂੰ ਚੰਗੀ ਸਿੱਖਿਆ ਵੀ ਦੇਣੀ ਹੈ। ਤੁਸੀਂ ਆਪਣੇ ਬੱਚਿਆਂ ਨੂੰ, ਜੇਕਰ ਤੁਸੀਂ ਐਜੂਕੇਟਡ ਹੋ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਘਰ ਪੜ੍ਹਾ ਸਕਦੇ ਹੋ, ਤੁਹਾਨੂੰ ਟਿਊਸ਼ਨ 'ਤੇ ਮੱਥਾ ਮਾਰਨ ਦੀ ਲੋੜ ਨਹੀਂ ਹੈ। ਉਸ ਤੋਂ ਇਲਾਵਾ ਤੁਸੀਂ ਜੇਕਰ ਤੁਸੀਂ ਇੱਕ ਅਧਿਆਪਕ ਹੈਗੇ ਹੋ ਤਾਂ ਤੁਸੀਂ ਆਪਣੇ ਵਿਦਿਆਰਥੀਆਂ ਦੇ ਲਈ ਬਹੁਤ ਮੌਕੇ ਸਿਰਜ ਸਕਦੇ ਹੋ, ਇੱਕ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ, ਹੈ ਨਾ। ਅਤੇ ਬਹੁਤ ਕੁਛ ਹੈ, ਜਿਉਂ ਜਿਉਂ ਔਰਤ ਅੱਗੇ ਜਾਂਦੀ ਹੈ ਤਾਂ ਉਹ ਹੋਰਾਂ ਦੀ ਬਾਂਹ ਫੜ ਕੇ ਵੀ ਅੱਗੇ ਲੈ ਕੇ ਜਾਂਦੀ ਹੈ। ਸੋਸਾਇਟੀ ਦੇ ਵਿੱਚ ਮਰਦ ਅਤੇ ਔਰਤ ਇੱਕ ਦੂਜੇ ਦੇ ਪੂਰਕ ਨੇ, ਉਹ ਇੱਕ ਦੂਜੇ ਦੀ ਦੇ ਸਾਥ ਦੇ ਨਾਲ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ, ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਆ। ਬਿਲਕੁਲ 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 ਜੀ। ਅਤੇ ਇਹ ਤਾਂ ਤੁਹਾਡੇ ਕਹਿ ਲਓ ਔਰਤ ਦੇ ਬਾਰੇ ਜਿਹੜਾ ਤੁਸੀਂ ਲਿਖਦੇ ਹੋ ਵਿਸ਼ਾ ਵਸਤੂ, ਉਹਦੇ ਬਾਰੇ ਵੀ ਗੱਲ ਹੋ ਗਈ ਆ।
ਜਿਵੇਂ ਤੁਸੀਂ ਅਧਿਆਪਨ ਦੇ ਵਿੱਚ ਹੈਗੇ ਹੋ, ਪ੍ਰਿੰਸੀਪਲ ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾ ਰਹੇ ਹੋ ਜੀ ਜੀ, ਤੇ ਤੁਸੀਂ ਇੱਕ ਥੋੜੀ ਇੱਕ ਕਵਿਤਾ ਵੀ ਸੀ, ਮੈਂ ਕਿਤੇ ਮੈਂ ਪੜ੍ਹ ਵੀ ਰਿਹਾ ਸੀ ਸੋਸ਼ਲ ਮੀਡੀਆ ਤੇ ਜੀ ਜੀ, ਉਹ ਤੁਹਾਡਾ ਨਾਮ ਵੀ ਨਹੀਂ ਲਿਖਿਆ ਹੋਇਆ ਸੀ ਉਹਦੇ ਥੱਲੇ, ਪਰ ਉਹ ਕਵਿਤਾ ਬਾਰੇ ਦੱਸੋ, ਹੈਨਾ? ਮੈਨੂੰ ਬੜੀ ਪਿਆਰੀ ਲੱਗੀ ਕਵਿਤਾ, ਥੋੜੀ ਜਿਹੀ ਸੁਣਾ ਵੀ ਸਕਦੇ ਹੋ ਕਿਉਂਕਿ ਲੰਬੀ ਕਵਿਤਾ ਉਹ, ਹੈਨਾ? ਬਾਕੀ ਇਹ ਵੀ ਗੱਲਬਾਤ ਕਰਨੀ ਹੈ ਵੀ ਜਿਹੜਾ ਵੀ ਤੁਹਾਡੀ ਰਚਨਾ ਨੂੰ ਇਦਾਂ ਚੱਕ ਕੇ ਅਗਿਆਤ ਲਿਖ ਦਿੰਦਾ ਥੱਲੇ ਜਾਂ ਆਪਦਾ ਨਾਮ ਪਾ ਦਿੰਦਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਜੀ। ਬਿਲਕੁਲ, ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਮੈਂ ਇੱਕ ਕਵਿਤਾ ਲਿਖੀ ਸੀਗੀ, ਜੇਕਰ ਤੁਸੀਂ ਅਧਿਆਪਕ ਹੋ ਤਾਂ। ਉਸ ਸਮੇਂ ਮੈਂ ਪ੍ਰਿੰਸੀਪਲ ਨਹੀਂ ਸੀਗੀ, ਉਸ ਸਮੇਂ ਮੈਂ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਸੀ। ਮੈਨੂੰ ਉਸ ਅਟੈਚਮੈਂਟ ਦੇ ਵਿੱਚੋਂ ਜਿਹੜੀ ਕਵਿਤਾ ਹੈਗੀ ਉਹ ਨਿਕਲੀ ਹੈ। ਪਹਿਲਾਂ ਆਪਾਂ ਕਵਿਤਾ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ, ਉਸ ਤੋਂ ਬਾਅਦ ਗੱਲ ਕਰਾਂਗੇ ਜੋ ਇੱਕ ਨਾਮ ਘੱਟ ਕੇ ਪੋਸਟ ਕਰਨ ਦਾ ਜਿਹੜਾ ਇੱਕ ਟ੍ਰੈਂਡ ਚੱਲ ਰਿਹਾ ਹੈ, ਹਨਾ? ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਜੀ ਜੀ। ਕਵਿਤਾ ਦਾ ਸਿਰਲੇਖ ਹੈ ਜੇਕਰ ਤੁਸੀਂ ਅਧਿਆਪਕ ਹੋ ਤਾਂ। ਜੀ। ਜੇਕਰ ਤੁਸੀਂ ਅਧਿਆਪਕ ਹੋ ਤਾਂ ਸੁੱਚੇ ਬਾਣੀ ਦਾ ਛਿੱਟਾ ਦੇ ਕੇ ਆਪਣੇ ਆਪ ਨੂੰ ਇਸ ਭਰਮ ਤੋਂ ਮੁਕਤ ਕਰ ਲਵੋ। ਜੇਕਰ ਤੁਸੀਂ ਅਧਿਆਪਕ ਹੋ ਤਾਂ ਸੁੱਚੇ ਬਾਣੀ ਦਾ ਛਿੱਟਾ ਦੇ ਕੇ ਆਪਣੇ ਆਪ ਨੂੰ ਇਸ ਭਰਮ ਤੋਂ ਮੁਕਤ ਕਰ ਲਵੋ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਪ੍ਰਾਈਵੇਟ ਦੁਕਾਨਾਂ ਵਾਲੇ ਸੋ ਕਾਲਡ ਸਟੂਡੈਂਟਸ ਦਾ ਮੁਕਾਬਲਾ ਨਹੀਂ ਕਰ ਸਕਦੇ ਜੀ। ਕਦੇ ਚੇਤੇ ਕਰਿਓ, ਤੁਹਾਡੇ ਇਸੇ ਸਰਕਾਰੀ ਸਕੂਲ 'ਚ ਪੜ੍ਹਿਆ ਨੰਬਰਦਾਰਾਂ ਦਾ ਕੈਲਾ ਹੁਣ ਜ਼ਿਲ੍ਹੇ ਦਾ DC ਲੱਗਿਆ ਹੋਇਆ। ਕੀ ਬਾਤ ਹੈ! ਜੇਕਰ ਤੁਸੀਂ ਅਧਿਆਪਕ ਹੋ ਤਾਂ, ਇੱਕ ਹੋਰ ਨਜ਼ਰੀਏ ਤੋਂ ਆਪਾਂ ਗੱਲ ਕਰਦੇ ਹਾਂ ਜੀ। ਜੇਕਰ ਤੁਸੀਂ ਅਧਿਆਪਕ ਹੋ ਤਾਂ ਗੂਗਲ ਦੀ ਧੂਣੀ ਤੋਂ ਧੂਫ ਦੇ ਕੇ ਇਸ ਵਹਿਮ ਨੂੰ ਵੀ ਸਾੜ ਛੁੱਟੋ। ਆਪਾਂ ਕਹਿੰਦੇ ਹਾਂ ਨਾ ਕਿ ਜੀ ਗਰੀਬ ਦੇ ਬੱਚਿਆਂ ਨੂੰ ਨਹੀਂ, ਜ਼ਿਆਦਾ ਇੰਟੈਲੀਜੈਂਟ ਨਹੀਂ ਹੁੰਦੇ, ਅਮੀਰਾਂ ਦੇ ਬੱਚੇ ਜ਼ਿਆਦਾ ਇੰਟੈਲੀਜੈਂਟ, ਉਹਨਾਂ ਦਾ ਬੌਧਿਕ ਪੱਧਰ ਉਸ ਲੈਵਲ ਦਾ ਨਹੀਂ ਹੁੰਦਾ ਜੀ। ਜੇ ਆਪਾਂ ਕਹਿ ਦਿੰਦੇ ਹਾਂ ਜੀ ਪ੍ਰਾਈਵੇਟ ਸਕੂਲ 'ਚ ਪੜ੍ਹਨ ਵਾਲਾ ਵੱਧ ਇੰਟੈਲੀਜੈਂਟ ਹੈ, ਸਰਕਾਰੀ ਸਕੂਲ 'ਚ ਪੜ੍ਹਨ ਵਾਲਾ ਘੱਟ ਇੰਟੈਲੀਜੈਂਟ ਹੈ ਜੀ, ਤਾਂ ਉਹ ਇਹ ਜਿਹੜਾ ਪੈਰਾ ਹੈ ਇਸਦੇ ਨਾਲ ਸੰਬੰਧਿਤ ਹੈ। ਜੇਕਰ ਤੁਸੀਂ ਅਧਿਆਪਕ ਹੋ ਤਾਂ ਗੂਗਲ ਦੀ ਧੂਣੀ ਤੋਂ ਧੂਫ ਦੇ ਕੇ ਇਸ ਵਹਿਮ ਨੂੰ ਵੀ ਸਾੜ ਸੁੱਟੋ ਕਿ ਗਰੀਬਾਂ ਦੇ ਨਿਆਣਿਆਂ ਦਾ ਮੈਂਟਲ ਲੈਵਲ ਅਮੀਰਾਂ ਤੋਂ ਕਿਤੇ ਘੱਟ ਹੁੰਦਾ ਹੈ। ਕਦੇ ਗੌ ਦੇ ਨਾਲ ਦੇਖਿਓ, ਕਦੇ ਗੌ ਦੇ ਨਾਲ ਆਪਣੇ ਆਸੇ ਪਾਸੇ ਨਿਗਾਹ ਮਾਰ ਕੇ ਦੇਖਿਓ, ਮਿੱਟੀ 'ਚੋਂ ਨਿਤਰੇ ਇਹਨਾਂ ਅਣਗਿਣਤ ਹੀਰਿਆਂ ਦੀ ਲਿਸ਼ਕ ਤੁਹਾਡੀਆਂ ਨਜ਼ਰਾਂ ਧੁੰਦਿਆ ਦੇਵੇਗੀ। ਕੀ ਬਾਤ ਹੈ ਜੀ! ਹਾਂਜੀ, ਸੋ ਬਹੁਤ ਖੂਬਸੂਰਤ ਕਵਿਤਾ ਜੀ ਇਹ ਤੁਹਾਡੀ, ਇਹ ਤਾਂ ਕਾਫੀ ਲੰਬੀ ਕਵਿਤਾ ਜੀ ਇਹ, ਬਹੁਤ ਇੱਕ ਬਹੁਤ ਲੰਬੀ ਕਵਿਤਾ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਸ ਕਵਿਤਾ ਨੂੰ ਪੂਰੇ ਵਿਸ਼ਵ ਦੇ ਵਿੱਚੋਂ ਮੈਨੂੰ ਕਾਲਜ਼ ਆਈਆਂ ਨੇ, ਮੈਨੂੰ ਫੋਨ ਕਾਲਜ਼ ਰਿਸੀਵ ਹੋਈਆਂ ਕਿ ਮੈਡਮ ਇਹ ਤੁਹਾਡੀ ਇੱਕ ਸ਼ਾਹਕਾਰ ਰਚਨਾ ਹੈ, ਜਿਹੜੀ ਇੱਕ ਅਧਿਆਪਕ ਦੇ ਕਰਤੱਵਾਂ, ਉਹਦੇ ਫਰਜ਼ਾਂ, ਉਹਦੇ ਮਨੋਭਾਵਾਂ, ਵਿਦਿਆਰਥੀਆਂ ਦੀ ਜਿਹੜੀ ਹਾਲਾਤ ਹੈਗੀ ਆ ਉਹਨੂੰ ਪ੍ਰਦਰਸ਼ਿਤ ਕਰਦੀ ਹੈ ਮੈਨੂੰ ਇਸ ਕਵਿਤਾ ਦੇ ਰਾਹੀਂ। ਪੰਜਾਬ ਦੇ ਹਰ ਇੱਕ ਅਧਿਆਪਕ ਨੇ ਇਹ ਪੜ੍ਹੀ ਹੈ ਜੀ। ਕੀ ਬਾਤ ਹੈ! ਮੈਡਮ ਕਮਲਗੀਤ ਜੀ, ਤੁਸੀਂ ਇਸ ਲਈ ਵਧਾਈ ਦੇ ਪਾਤਰ ਹੋ ਕਿ ਤੁਸੀਂ ਆਪਣੇ ਜਿਹੜੇ ਖਿੱਤੇ ਦੇ ਵਿੱਚ, ਆਪਣੇ ਕਿੱਤੇ ਦੇ ਵਿੱਚ ਜਿੱਥੇ ਕੰਮ ਕਰ ਰਹੇ ਹੋ, ਵੈਸੇ ਹਰ ਇੱਕ ਦਾ ਫਰਜ਼ ਵੀ ਬਣਦਾ ਹੁੰਦਾ ਉਹਦੇ ਬਾਰੇ ਲਿਖਣਾ, ਬਿਲਕੁਲ ਉਹਦੇ ਬਾਰੇ ਦੱਸਣਾ, ਆਪਣੀ ਰੋਜ਼ੀ ਰੋਟੀ ਦੇ ਨਾਲ ਮੋਹ, ਉਹਦੇ ਵਿੱਚੋਂ ਨਿਕਲੇ ਹੋਏ ਅਹਿਸਾਸਾਂ ਨੂੰ ਬਿਆਨ ਕਰਨਾ, ਇਹ ਇੱਕ ਲੇਖਕ ਦਾ ਫਰਜ਼ ਹੁੰਦਾ ਹੈ। ਅਹਿਸਾਸ ਹੀ ਹੁੰਦੇ ਆ ਜੀ ਜਿਹੜੇ ਤੁਹਾਡੇ ਹਰ ਇੱਕ ਚੀਜ਼ ਨਾਲ ਜੁੜੇ ਹੁੰਦੇ ਆ, ਚਾਹੇ ਤੁਹਾਡੇ ਰਿਸ਼ਤਿਆਂ ਨਾਲ ਹੋ ਗਏ, ਚਾਹੇ ਤੁਹਾਡੇ ਸਮਾਜ ਨਾਲ ਹੋ ਗਏ, ਪਰਿਵਾਰ ਨਾਲ ਹੋ ਗਏ, ਘਰ ਬਾਹਰ ਨਾਲ ਹੋ ਗਏ, ਹਨਾ? ਤਾਂ ਉਹਨਾਂ ਉਹਦੇ ਵਿੱਚੋਂ ਹੀ ਸਾਹਿਤ ਦੀ ਸਿਰਜਣਾ ਵੀ ਨਿਕਲਦੀ ਹੈ, ਬੜੀਆਂ ਹਨਾ ਚੀਜ਼ਾਂ ਨਿਕਲਦੀਆਂ ਨੇ। ਸੋ ਫਿਲਹਾਲ ਮੈਮ ਇੱਕ ਵੇਲਾ ਨਿੱਕੀ ਜੀ ਬ੍ਰੇਕ ਦਾ ਹੋ ਗਿਆ, ਬ੍ਰੇਕ ਦੇ ਅਗਲੇਰੇ ਪਾਰ ਵੀ ਸਾਹਿਤ ਦੀਆਂ ਗੱਲਾਂ ਕਰਾਂਗੇ ਅਤੇ ਮੈਮ ਦੇ ਸਕੂਲ ਦੀਆਂ ਗੱਲਾਂ ਵੀ ਕਰਾਂਗੇ। ਸੋ ਅਜੋ ਮਿਲਦੇ ਹਾਂ ਇੱਕ ਨਿੱਕੀ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸਾਹਿਤਿਕ ਤੰਦਾਂ ਵਿੱਚ। ਮੈਮ ਕਮਲਗੀਤ ਜੀ ਸਾਡੇ ਦਰਮਿਆਨ ਨੇ, ਸੋ ਸਾਹਿਤ ਦੀਆਂ ਗੱਲਾਂ ਹੋ ਰਹੀਆਂ, ਤੁਹਾਡੇ ਲਿਖਣ ਬਾਰੇ ਗੱਲਾਂ ਹੋ ਰਹੀਆਂ, ਹੁਣ ਗੱਲ ਅੱਗੇ ਆਉਂਦੀ ਹੈ ਤੁਹਾਡੇ ਕਿੱਤੇ ਬਾਰੇ, ਜਿਹਦੇ ਵਿੱਚ ਤੁਸੀਂ ਇੱਕ ਕਵਿਤਾ ਵੀ ਸੁਣਾਈ ਅਗਰ ਤੁਸੀਂ ਅਧਿਆਪਕ ਹੋ ਤਾਂ ਜੀ। ਅੱਛਾ, ਉਹ ਕਵਿਤਾ ਦੇ ਵਿੱਚ ਵੀ ਆਪਾਂ ਗੱਲ ਕਰ ਰਹੇ ਸੀ, ਉਹ ਕਵਿਤਾ ਮੈਂ ਜਿੱਥੇ ਪੜ੍ਹ ਰਿਹਾ ਸੀ ਨਾ, ਦਰਅਸਲ ਉੱਥੇ ਤੁਹਾਡਾ ਨਾਮ ਨਹੀਂ ਸੀਗਾ ਲਿਖਿਆ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਆਪਣਾ ਨਾਮ ਲਿਖ ਕੇ ਕੋਈ ਕਵਿਤਾ ਪੋਸਟ ਕਰ ਦਿੰਦਾ ਕਿਸੇ ਦੀ, ਸਾਹਿਤਕ ਚੋਰੀ? ਹਾਂਜੀ, ਇਸ ਨੂੰ ਤੁਸੀਂ ਸਾਹਿਤਕ ਚੋਰੀ ਕਹਿ ਸਕਦੇ ਹੋ, ਬਾਕੀ ਤੁਸੀਂ ਇਸ ਨੂੰ ਇੱਕ ਬਿਮਾਰ ਮਾਨਸਿਕਤਾ ਕਹਿ ਸਕਦੇ ਹੋ ਜੀ। ਇੱਕ ਕਵਿਤਾ ਕਿਸੇ ਨੇ ਲਿਖੀ ਹੋਈ ਹੈ, ਉਹ ਇੱਕ ਵਿਸ਼ਵ ਪੱਧਰ ਤੇ ਪੜ੍ਹੀ ਵੀ ਗਈ ਹੈ, ਹਰ ਇੱਕ ਅਧਿਆਪਕ ਨੇ ਉਹਨੂੰ ਅੱਗੇ ਪੜ੍ਹਿਆ ਵੀ ਹੈ, ਸ਼ੇਅਰ ਵੀ ਕੀਤਾ, ਪਰੰਤੂ ਮਨ ਜਿਹੜਾ ਹੈਗਾ ਉਹ ਬੜਾ ਹਰਟ ਹੁੰਦਾ ਕਿਤੇ, ਹਨਾ? ਆਪਾਂ ਬੜੇ ਹਰਟ ਹੁੰਦੇ ਜਦੋਂ ਮੇਰੀ ਕਵਿਤਾ ਮੈਨੂੰ ਹੀ ਲੋਕ ਭੇਜਦੇ ਨੇ, ਹੇਠਾਂ ਮੇਰਾ ਨਾਮ ਨਹੀਂ ਹੁੰਦਾ, ਹੇਠਾਂ ਲਿਖਿਆ ਹੁੰਦਾ ਅਗਿਆਤ। ਉਸ ਟਾਈਮ ਮੈਨੂੰ ਕਿਤੇ ਚੀਜ਼ਾਂ ਹਰਟ ਹੁੰਦੀਆਂ ਨੇ ਕਿ ਇੱਕ ਕਵੀ ਦੀ ਇੱਕ ਸ਼ਾਹਕਾਰ ਉਹ ਕਿਰਤ ਹੈ, ਅਤੇ ਤੁਸੀਂ ਉਹਦੇ ਥੱਲੇ ਉਹਦਾ ਨਾਮ ਕੱਟ ਕੇ ਤੁਸੀਂ ਅਗਿਆਤ ਲਿਖ ਦਿੰਦੇ ਹੋ, ਤਾਂ ਇਹ ਜਾਣ ਬੁੱਝ ਕੇ ਕੀਤਾ ਹੋਇਆ ਕੰਮ ਹੁੰਦਾ।
ਤੇ ਇਹ ਜਿਹੜਾ ਚਲਾਨ ਹੈਗਾ ਉਹ ਸਾਹਿਤ ਦੇ ਵਿੱਚ ਚੱਲ ਰਿਹਾ ਹੈ, ਬਹੁਤ ਜਗ੍ਹਾ ਆਪਾਂ ਦੇਖਦੇ ਹਾਂ ਬਿਲਕੁਲ ਨਾਮ ਕੱਟ ਕੇ ਕਿਰਤਾਂ ਅੱਗੇ ਜਿਹੜੀਆਂ ਲਿਖਤਾਂ ਹੁੰਦੀਆਂ ਨਾ ਫਾਰਵਰਡ ਕੀਤੀਆਂ ਜਾਂਦੀਆਂ ਨੇ, ਤੇ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ, ਆਪਣੀ ਜਿਹੜੀ ਮਾਨਸਿਕਤਾ ਹੈਗੀ ਉਹਨੂੰ ਥੋੜੀ ਸੁਧਾਰਨ ਦੀ ਲੋੜ ਹੈ ਜੀ। ਜਿਹੜੀਆਂ ਸਾਹਿਤਕਾਰ ਦੀਆਂ ਲਿਖਤਾਂ ਹੁੰਦੀਆਂ ਨੇ ਉਹਦੇ ਧੀਆਂ ਪੁੱਤਾਂ ਵਾਂਗੂ ਬੱਚਿਆਂ ਵਾਂਗੂ ਹੁੰਦੀਆਂ ਨੇ ਬਿਲਕੁਲ। ਸੋ ਜਦੋਂ ਉਹਦਾ ਕਹਿ ਲਓ ਮਾਂ ਪਿਓ ਦਾ ਨਾਂ ਹੀ ਖੋਇਆ ਜਾਵੇ ਹੈ ਨਾ, ਤਾਂ ਫਿਰ ਉਹ ਉਹਨੂੰ ਬੜਾ ਬੁਰਾ ਲੱਗਦਾ ਉਸ ਚੀਜ਼ ਨੂੰ। ਇੱਕ ਇਕੱਲਾ ਨਾਮ ਹੀ ਤਾਂ ਹੁੰਦਾ ਜਿਹੜਾ ਸਾਹਿਤਕਾਰ ਦੇ ਪੱਲੇ ਹੁੰਦਾ ਹੈ। ਜਦੋਂ ਅਸੀਂ ਕੋਈ ਆਪਣੀ ਕਵਿਤਾ ਦੀ ਰਚਨਾ ਕਰਦੇ ਹਾਂ ਤਾਂ ਉਹਦੇ ਲਈ ਸਾਨੂੰ ਉਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ, ਸਾਡੇ ਅੰਦਰ ਸਾਨੂੰ ਉਸ ਚੀਜ਼ ਦਾ ਮਾਹੌਲ ਕ੍ਰੀਏਟ ਕਰਨਾ ਪੈਂਦਾ। ਅਤੇ ਤੁਸੀਂ ਇਸ ਚੀਜ਼ ਨੂੰ ਸਮਝੋ ਕਿ ਜਦੋਂ ਉਹ ਕਵਿਤਾ ਦੇ ਨੂੰ ਦੀ ਸਿਰਜਣਾ ਹੋ ਰਹੀ ਹੁੰਦੀ ਹੈ, ਉਹ ਸਾਰਾ ਕੁਛ ਸਾਡੇ ਅੰਦਰ ਸਿਰਜਿਆ ਜਾ ਰਿਹਾ ਹੁੰਦਾ, ਅਤੇ ਜਦੋਂ ਅਸੀਂ ਉਸ ਕਵਿਤਾ ਨੂੰ ਸਿਰਜ ਕੇ ਹਟਦੇ ਹਾਂ ਤਾਂ ਉਨਾ ਇੱਕ ਸਕੂਨ ਇੱਕ ਕਵੀ ਨੂੰ ਮਹਿਸੂਸ ਹੁੰਦਾ ਜਿੰਨਾ ਇੱਕ ਮਦਰ ਨੂੰ ਪਹਿਲੀ ਵਾਰੀ ਆਪਣੇ ਬੱਚੇ ਨੂੰ ਦੇਖ ਕੇ ਮਹਿਸੂਸ ਹੁੰਦਾ। ਅਤੇ ਉਸ ਚੀਜ਼ ਨੂੰ ਜਦੋਂ ਇਸ ਤਰ੍ਹਾਂ ਦੀ ਜਦੋਂ ਆਪਾਂ ਪਾਇਰੇਸੀ ਦੀ ਗੱਲ ਕਰਦੇ ਹਾਂ, ਇੱਕ ਉਸ ਚੀਜ਼ ਦੀ ਗੱਲ ਕਰਦੇ ਹਾਂ ਕਿ ਜਿਹਦੇ ਵਿੱਚ ਤੁਹਾਡਾ ਨਾਮ ਹੀ ਕਿਤੇ ਤੁਹਾਡੀ ਹੋਂਦ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਾਲਾਂਕਿ ਤੁਸੀਂ ਉਸ ਨੂੰ ਮਿਟਾ ਨਹੀਂ ਸਕਦੇ, ਤੁਸੀਂ ਇਹਨਾਂ ਵੀ ਜ਼ੋਰ ਲਗਾ ਲਓ। ਹਰ ਇੱਕ ਨੂੰ ਪਤਾ ਹੁੰਦਾ ਕਿ ਈਵਨ ਮੈਨੂੰ ਜੋ ਲੋਕ ਪੋਸਟ ਕਰਦੇ ਨੇ ਕਿ ਅਸੀਂ ਉੱਥੇ ਕਮੈਂਟ ਕੀਤਾ ਕਿ ਇਹ ਪੋਇਮ ਜੀ ਇਹ ਕਵਿਤਾ ਜਿਹੜੀ ਹੈਗੀ ਆ ਉਹ ਕਮਲਗੀਤ ਸਰਹੰਦ ਦੀ ਲਿਖੀ ਹੋਈ ਹੈ ਜੀ, ਉਹ ਮੈਡਮ ਸਾਡੇ ਫਲਾਣੇ ਸਕੂਲ ਦੇ ਪ੍ਰਿੰਸੀਪਲ ਨੇ ਜੀ, ਕਿ ਤੁਸੀਂ ਐਵੇਂ ਨਾਮ ਕੱਟ ਕੇ ਕਿਵੇਂ ਪੋਸਟ ਕਰ ਰਹੇ ਹੋ। ਬਿਲਕੁਲ ਬਿਲਕੁਲ, ਜਿਹੜੀ ਇੱਕ ਰਚਨਾ ਹੁੰਦੀ ਹੈ ਕਵਿਤਾ ਹੁੰਦੀ ਹੈ, ਜਿਵੇਂ ਇੱਕ ਮਾਂ ਜੰਮਣ ਪੀੜਾ ਸਹਿ ਕੇ ਬੱਚੇ ਨੂੰ ਜਨਮ ਦਿੰਦੀ ਆ, ਉਵੇਂ ਇੱਕ ਰਾਈਟਰ ਇੱਕ ਲੇਖਕ ਇੱਕ ਪੋਇਟ ਆਪਣੀ ਕਵਿਤਾ ਨੂੰ ਜਨਮ ਦਿੰਦਾ। ਸੋ ਇੱਦਾਂ ਦਾ ਕੁਝ ਨਹੀਂ ਕਰਨਾ ਚਾਹੀਦਾ। ਸੋ ਜਿਵੇਂ ਆਪਾਂ ਤੁਹਾਡੇ ਸਕੂਲ ਦੀ ਜੇ ਗੱਲ ਕਰੀਏ, ਸਮਾਰਟ ਸਰਕਾਰੀ ਸਕੂਲ, ਪਹਿਲਾਂ ਤਾਂ ਆਪਣੇ ਸਕੂਲ ਬਾਰੇ ਦੱਸੋ। ਹਾਂਜੀ, ਮੇਰਾ ਸਕੂਲ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਏਪੁਰ ਮਾਜਰੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ। ਇਹ ਦੋ ਪਿੰਡਾਂ ਦਾ ਸਾਂਝਾ ਸਕੂਲ ਹੈ ਜੀ, ਜਿਸ ਦੇ ਵਿੱਚ ਜਮਾਤ ਛੇਵੀਂ ਤੋਂ ਲੈ ਕੇ ਜਮਾਤ ਬਾਰ੍ਹਵੀਂ ਤੱਕ ਦੀਆਂ ਜਿਹੜੀਆਂ ਵਿਦਿਆਰਥੀਆਂ ਦਾ ਪ੍ਰਬੰਧ ਹੈ ਸਟੱਡੀ ਦਾ। ਅਤੇ ਸਮਾਰਟ ਸਕੂਲ ਹੈ ਜੀ ਇਹ, ਇੱਕ ਜਿਹਦਾ ਜਿਹਨੂੰ ਅਸੀਂ ਸੋਸਾਇਟੀ ਦੇ ਸਹਿਯੋਗ ਦੇ ਨਾਲ, ਇੱਕ ਸਾਡੇ NRI ਨੇ ਸਰਦਾਰ ਨਵਦੀਪ ਗਰੇਵਾਲ ਜੀ ਉਹਨਾਂ ਦੀ ਸਹਾਇਤਾ ਦੇ ਨਾਲ ਇਸ ਸਕੂਲ ਨੂੰ ਟੋਟਲੀ ਸਮਾਰਟ ਬਣਾਇਆ। ਹੁਣ ਇਸਦਾ ਸਾਰੇ ਦੇ ਸਾਰੇ ਕਮਰਿਆਂ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਆ, ਪੂਰੇ ਦਾ ਪੂਰਾ ਸਕੂਲ ਸਮਾਰਟ ਹੈ। ਤੁਸੀਂ ਸਕੂਲ ਦਾ ਜੇਕਰ ਕੈਂਪਸ ਦੇਖੋਗੇ, ਕਈ ਵਾਰੀ ਮੇਰੇ ਸਕੂਲ ਦੇ ਮੂਹਰੇ ਦੀ ਜਦੋਂ ਕੋਈ ਬੰਦਾ ਲੰਘਦਾ ਤਾਂ ਮੈਨੂੰ ਕਾਲ ਆਉਂਦੀ ਹੈ ਕਿ ਅੱਛਾ ਮੈਡਮ ਸਾਨੂੰ ਐਵੇਂ ਲੱਗਿਆ ਕਿ ਜਿਵੇਂ ਅਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਮੂਹਰੇ ਦੀ ਲੰਘੇ ਹੁੰਦੇ ਆ, ਉਹਨਾਂ ਦੀ ਜਦੋਂ ਮੈਨੂੰ ਕਾਲ ਆਉਂਦੀ ਹੈ ਤਾਂ ਮੈਨੂੰ ਬਹੁਤ ਰਿਲੈਕਸਿੰਗ ਫੀਲ ਹੁੰਦਾ। ਬਿਲਕੁਲ ਜੀ, ਮੇਰਾ ਸਕੂਲ ਇਸ ਵੇਲੇ ਆਲੇ ਦੁਆਲੇ ਦੇ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਟੱਕਰ ਦੇ ਰਿਹਾ ਹੈ ਜੀ। ਬਿਲਕੁਲ, ਇਕਲੌਤਾ ਸਰਕਾਰੀ ਸਕੂਲ ਆ ਜਿੱਥੇ ਕਹਿ ਲਓ ਵੀ ਸਕੂਲ ਵੈਨ ਦੀ ਸੁਵਿਧਾ ਵੀ ਹੈ। ਹਾਂਜੀ ਬਿਲਕੁਲ, ਸਕੂਲ ਵੈਨ ਦੀ ਸੁਵਿਧਾ ਹੈ। ਅਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਕਿਤੇ ਮੈਂ ਭੁੱਲ ਨਾ ਜਾਵਾਂ ਇਸ ਚੀਜ਼ ਨੂੰ, ਕਿ ਸਾਡੇ ਸਕੂਲ ਦੇ ਵਿੱਚ ਪੰਚਾਇਤਾਂ ਦੇ ਨਾਲ ਨਾਲ ਸਾਡੇ ਇੱਕ ਸਕੂਲ ਦੇ ਪੁਰਾਣੇ ਵਿਦਿਆਰਥੀ ਨੇ ਸ਼੍ਰੀ ਨਵਦੀਪ ਗਰੇਵਾਲ ਜੀ, ਜੋ ਇਸ ਸਮੇਂ ਅਮੈਰੀਕਾ ਦੇ ਵਿੱਚ ਸੈਟਲਡ ਨੇ, ਉਹ ਸਾਡੇ ਸਕੂਲ ਨੂੰ ਉਹਨਾਂ ਦਾ ਬਹੁਤ ਸਹਿਯੋਗ ਹੈ, ਬਹੁਤ ਸਹਾਰਾ ਹੈ। ਜਿੰਨਾ ਵੀ ਸਕੂਲ ਦੇ ਸਾਡੇ ਵਿੱਚ ਕੰਮ ਕਰਵਾਇਆ ਹੈ ਉਹ ਉਹਨਾਂ ਨੇ ਹੀ ਕਰਵਾਇਆ ਹੈ। ਪੂਰੀ ਸਕੂਲ ਦੇ ਵਿੱਚ ਇੰਟਰਲੋਕਿੰਗ, ਪੂਰੇ ਦਾ ਪੂਰੇ ਸਕੂਲ ਦੇ ਵਿੱਚ HD ਸਮਾਰਟ ਕੈਮਰਾਜ਼, ਮੇਰੇ ਸਕੂਲ ਦੇ ਵਿੱਚ LED, ਉਸ ਤੋਂ ਇਲਾਵਾ ਤੁਸੀਂ ਹਿਸਾਬ ਲਗਾ ਲਓ ਕਿ ਜੇਕਰ ਆਪਾਂ ਹੁਣ ਤੁਸੀਂ ਬੱਸ ਦੀ ਗੱਲ ਕਰ ਰਹੇ ਹੋ, ਹੈ ਨਾ, ਤਾਂ ਓਬੀਅਸਲੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਜਦੋਂ ਸਵੇਰੇ ਉਹ ਤੁਰ ਕੇ ਆਉਂਦੇ ਨੇ ਜਾਂ ਦੁਪਹਿਰ ਨੂੰ ਤੁਰ ਕੇ ਜਾਂਦੇ ਨੇ, ਬੜਾ ਫੀਲ ਹੁੰਦਾ ਸੀਗਾ ਇੰਨੀ ਗਰਮੀ ਦੇ ਵਿੱਚ। ਕੰਪਿਊਟਰ ਲੈਬ, ਮੈਥ ਲੈਬ, ਸਾਇੰਸ ਲੈਬ, ਲਾਇਬ੍ਰੇਰੀ ਜੀ, ਐਵਰੀਥਿੰਗ। ਹਾਂ, ਤੁਸੀਂ ਇਕੱਲੇ ਇਕੱਲੇ ਕਮਰੇ ਦੇ ਵਿੱਚ ਘੁੰਮਦੇ ਥੱਕ ਜਾਓਗੇ। ਈਵਨ ਆਪਾਂ ਬੱਸ ਦੀ ਗੱਲ ਕਰ ਰਹੇ ਸੀਗੇ, ਹੈ ਨਾ, ਤਾਂ ਉਹਨਾਂ ਨੇ ਸਾਨੂੰ ਬੱਸ ਜਿਹੜੀ ਹੈਗੀ ਆ ਉਹ ਡੋਨੇਟ ਕੀਤੀ ਹੋਈ ਆ, ਉਹਨੂੰ ਆਪਰੇਟ ਵੀ ਕਰ ਰਹੇ ਨੇ। ਉਹ ਜਿਹੜੀ ਬੱਸ ਹੈਗੀ ਆ ਉਹ ਵੱਖ ਵੱਖ ਪਿੰਡਾਂ ਦੇ ਵਿੱਚੋਂ ਬੱਸ 'ਚ ਪਿੱਕ ਕਰਕੇ ਲੈ ਕੇ ਆਉਂਦੀ ਹੈ। ਉਸ ਬੱਸ ਦਾ ਸਾਨੂੰ ਇੱਕ ਇਹ ਸਹਾਰਾ ਹੋਇਆ ਕਿ ਉਹਦੇ ਨਾਲ ਸਾਡੀ ਜਿਹੜੀ ਇਨਰੋਲਮੈਂਟ ਹੈਗੀ ਆ, ਬੱਚਿਆਂ ਦੀ ਗਿਣਤੀ ਹੈ, ਉਹ ਬਹੁਤ ਜ਼ਿਆਦਾ ਵਧੀਆ। ਦੂਰ ਦੂਰ ਦੇ ਪਿੰਡਾਂ ਦੇ ਲੋਕ ਵੀ ਮੈਨੂੰ ਆ ਕੇ ਕਹਿੰਦੇ ਨੇ ਕਿ ਮੈਡਮ ਪਲੀਜ਼ ਸਾਡੇ ਬੱਚੇ ਨੂੰ ਇੱਥੇ ਲਾ ਲਓ। ਮੈਂ ਕਈ ਵਾਰ ਕਹਿ ਦਿੰਦੀ ਹੁੰਦੀ ਜੀ ਤੁਹਾਡੇ ਨੇੜੇ ਤਾਂ ਹੈਗਾ ਫਲਾਣਾ ਸਕੂਲ, ਹੈ ਨਾ, ਤੁਸੀਂ ਉੱਥੇ ਲਾ ਦਿਓ। ਕਹਿੰਦੇ ਵੀ ਨਹੀਂ ਜੀ, ਅਸੀਂ ਬੱਚੇ ਨੂੰ ਇੱਥੇ ਹੀ ਲਾਉਣਾ। ਬਾਕੀ ਜੇਕਰ ਆਪਾਂ ਸਹਿਯੋਗ ਦੀ ਗੱਲ ਕਰਦੇ ਹਾਂ ਤਾਂ ਠੀਕ ਹੈ ਪਿੰਡ ਦੀਆਂ। ਤੁਹਾਡੀ ਗੱਲ ਨੂੰ ਵਿੱਚ ਟੋਕ ਕੇ ਕਹਿ ਰਿਹਾ, ਮੈਨੂੰ ਨਾ ਅੰਦਰੋਂ ਭਾਵ ਜੇ ਫੁੱਟ ਰਹੇ ਸੀ, ਜਿਹੜੇ ਸਾਡੇ NRI ਵੀਰ ਨੇ ਨਾ ਜੀ, ਜਿਹੜੇ ਪੰਜਾਬ ਤੋਂ ਦੂਰ ਨੇ, ਪੰਜਾਬ ਦੀ ਧਰਤੀ ਤੋਂ ਦੂਰ ਨੇ, ਹੈ ਨਾ, ਉਹਨਾਂ ਦਾ ਜਿਹੜਾ ਮੋਹ ਹੈ ਨਾ, ਜਿਹੜਾ ਤਿਉ ਆ, ਉਹ ਪੰਜਾਬ ਦੀ ਮਿੱਟੀ ਲਈ, ਧਰਤੀ ਲਈ ਬਹੁਤ ਜ਼ਿਆਦਾ ਆ। ਬਿਲਕੁਲ, ਸੋ ਤੁਹਾਡੇ ਹੌਸਲੇ ਨੂੰ, ਤੁਹਾਡੀਆਂ ਮਿਹਨਤਾਂ ਨੂੰ ਸਲਾਮ ਆ ਜੀ, ਤੁਹਾਡੇ ਜਜ਼ਬੇ ਨੂੰ। ਤੁਸੀਂ ਜਿਹੜਾ ਆਪਦੇ ਪਿੰਡ ਨੂੰ, ਆਪਦੇ ਘਰ ਨੂੰ, ਬੜਾ ਆਪਦੇ ਘਰ ਨੂੰ, ਆਪਦੇ ਸਮਾਜ ਨੂੰ ਜੀ ਬਹੁਤ ਵਧੀਆ ਤਰੀਕੇ ਨਾਲ ਮਤਲਬ ਸਾਂਭਦੇ ਵੀ ਹੋ, ਤੁਸੀਂ ਫਿਕਰਮੰਦ ਹੋ, ਅਤੇ ਉਸ ਫਿਕਰ ਦੀ ਬਾਂਹ ਫੜੀ ਹੋਈ ਆ ਤੁਸੀਂ, ਅਤੇ ਤੁਸੀਂ ਸਕੂਲਾਂ ਦੇ ਸੁਧਾਰ ਲਈ, ਪਿੰਡ ਦੇ ਸੁਧਾਰ ਲਈ,
अपनी किरत कमाइया के जोड़ा दान पुन करते हो ना तो उस दान पुन सजदा सलाम है जी। जी बिल्कुल नवदीप गरेवाल जी अपनी मेहनत की कमाई के साड़ी हमेशा मदद करने के लिए तैयार रहिंदे ने। बिल्कुल जी बिल्कुल पूरे स्कूल नूं स्मार्ट बनाउण दे विच इंटरलॉकिंग दे विच तुसीं स्कूल च कैंपस जाके देखोगे तां उहदे विच उहनां दा बहुत वड्डा योगदान है। एक बोल दे उपर उह हर एक चीज़ हाज़र करने के लिए तैयार रहिंदे ने। नो डाउट स्कूलों के होर भी बहुत सारे विद्यार्थी पढ़ के विदेश की धरती से वसे होणगे है ना, परंतु इन्हां दा जो स्कूल दे नाल इक अटैचमेंट है कि हाँ जो जो मैं विद्यार्थी हुंदा सीगा तां इह सहूलत नहीं सी हुंदी, उह चाहुंदे ने कि जिहड़े हुण दे विद्यार्थी ने उहनां नूं असीं हर एक सहूलत प्रोवाइड करवाईए। बिल्कुल जी बिल्कुल। चलो आपां हुण स्कूल बारे गल कर ली आ, हुण मैं इह पुछणा भी तुसीं उत्थे स्कूल दी, मैं पहली वार तुहाडी स्कूल दी लाइब्रेरी च तुहाडी किताब वेखी सीगी, सो बच्चों भी तुसीं साहित नाल जोड़ रहे हो तो किदां दा साहित उहनां नूं मुहैया करवाया होया उत्थे? हाँ जी बिल्कुल, देखो असी साहित नाल जुड़े हुए लोग हाँ, जेकर असी अपनी आने वाली पीढ़ी नूं साहित नाल नहीं जोड़ांगे तां मैनूं ऐ लगदा हुंदा कि इह साडे लई सब तों खतरनाक गल होएगी। नवीं पीढ़ी नूं साहित नाल जोड़न दे वास्ते सानूं अज तों ही एफर्ट्स करनियां होणगियां। जेकर मैं अपने स्कूल की गल करदी हाँ तां असी जदों भी कोई डे सैलीब्रेट करदे हाँ तां उत्थे इक कविता दा असी प्रोग्राम रखदे हाँ जी। उस तों बाद साडे कविता नूं उचारन दे कंपीटीशन हुंदे ने, स्कूल लैवल ते भी हुंदे ने, असी ब्लॉक लैवल ते भी बच्चों बाहर लैके जांदे हाँ जी। ते उन्होंने कविता बोलना किवें है, बोलने का जिहड़ा स्टाइल हैगा वह मैं मैक्सीम सारे बच्चों सिखाउनी हुंदी कि कविता लिखनी ही या पढ़नी ही वड्डी गल नहीं हुंदी, उहदा बोलने का जिहड़ा सलीका हुंदा उह कविता दे विच जान भर दिंदा है। तुहाडा जिहड़ा बोलने का सलीका, तुहाडा लहजा ना बड़ा ठेठ आ, बड़ा पंजाबी पेंडू कह लो जी, ते खैर वधिया लगदा जदों मतलब भी बोलदे ने। अच्छा मैं एक होर गल नोट करी आ मैम, जे आपां बाहर दे किसे NRI नूं वेखी ना बच्चे नूं वेखीए उहनां दा जिहड़ा बोलण दा लहजा बड़ा ठेठ हुंदा, उपलांदी घट बोलदे आ पंजाबी पर जिहड़े शब्द ओह बोलदे ने ठेठ बोलदे ने, तरीका बड़ा पेंडू हुंदा उहनां दा। सो अज कल दे दौर दे विच जे प्राइवेट स्कूलां दी गल करिए तुसीं किद्दां देखदे हो इह सारे सिनैरियो नूं सारे कासे नूं कि अज कल जे बच्चे घरां च वी देखिए, जे मैं खुद दी वी गल करां ना मैम, साडे वी घरां च जवाक हैगे ने भतीजा कोई भतीजी आ कोई भाणजा है ना, ओह स्कूल दे माहौल करके ना घरे आके भी हिंदी बोलणगे, ते कई थावां ते मैं देखिया शहरां च रहिंदे आ जां इत्थे पंजाबी ओह भी बच्चे नाल हिंदी च गल करदे ने। मैं भाषा दा विरोध नहीं कर रहा पर एटलीस्ट एक मां बोली तां उहनूं उहदे नाल तां मोह होना चाहिए ना। बिल्कुल जी, देखो पंजाबी साडी मां बोली है ते जिहड़ियां होर भाषावां ने ओह जिवें आपां कह दिंदे ओह साडियां चाचियां ताईयां ने, पर साडी जिहड़ी मेन सांझ हुंदी है ओह साडी मां बोली नाल हुंदी है। पंजाबी माँ बोली बहुत ही खूबसूरत एहसासां दे विच भिज्जी शहद तो भी मिठी सानू अपने माँ दे साहां दे विच्चों मिली हुई बोली है। असी अपनी माँ बोली नू छड़ के किते भी मुल्क दे किसी भी हिस्से की भाषा नू सिख लईए परंतु वह कदे भी साडे जिहड़े एहसास ने साडे भावां दा प्रगटावा पूरे रूप विच नहीं कर सकती हैगी है ना। तो तुसीं कदे भी इस चीज़ नू नोट कर लियो, मैं अक्सर देखती हुंनी आ है ना कि एक निक्की जी गल करूंगी कि अपने पंजाबी सिंगर ने हरभजन मान जी, जेकर मैं उन्होंने गल करती हाँ जेकर तुसी उन्होंने मूँह तो मैं कई बार उन्होंने मूँह के पंजाबी सुनती हाँ तो ऐ लगता होंगे जिमें कि मिठास की फुहार निकल के आ रही होवे। पंजाबी बोलण का ना बड़ा एक पंजाबी बोलण दी एक तरीका सलीका एक तहजीब वाली यह भाषा है, तुसी जिन्ना इस नूं मिठा बोलोगे जिन्ना इहदे विच इन्नी मिठास हैगी है कि आले दुआले विच भी यह सुगंधियां घोल दिंदी है। साहित्य रचना दे विच मैनू नहीं लगता हैगा कि मैं पंजाबी फिलहाल मैनू ऐ महसूस हुंदा कि मैं पंजाबी तो इलावा फिलहाल किसी होर भाषा बारे अजे सोच नहीं रही। सब तो ज़्यादा जिहड़ा भावां दा प्रगटावा हैगा उह मां बोली राहीं कीता जा सकदा है। दूजी गल हैगी है परिवारां दे ਵਿੱਚ ਜਿਹੜੇ ਆਪਣੇ ਛੋਟੇ ਬੱਚੇ ਨੇ ਅਸੀਂ ਕਹਿੰਦੇ ਨੇ ਜੀ ਕੋਈ ਰਿਸ਼ਤੇਦਾਰ ਆ ਗਿਆ ਅਸੀਂ ਕਹਿੰਦੇ ਹਾਂ ਜੀ ਅੰਕਲ ਕੋ ਨਮਸਤੇ ਬੋਲੋ ਜੀ ਹੈ ਨਾ, ਇਨਕੋ ਗੁੱਡ ਮਾਰਨਿੰਗ ਬੋਲੋ। ਅਸੀਂ ਮੈਨੂੰ ਸਮਝ ਨਹੀਂ ਆਉਂਦੀ ਅਸੀਂ ਦੂਜੀ ਪੋਸ਼ਾਕ ਦੇ ਵਿੱਚ ਆਪਣੀ ਬਾਡੀ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਿਉਂ ਕਰ ਰਹੇ ਹਾਂ ਜਦ ਸਾਡੇ ਕੋਲ ਸਾਡੀ ਭਾਸ਼ਾ ਹੈ, ਸਾਡਾ ਪਹਿਰਾਵਾ, ਸਾਡਾ ਕਲਚਰ ਹੈ, ਸਾਡਾ ਲੋਕ ਸਾਹਿਤ ਹੈ, ਸਾਡੇ ਖਾਣ ਪਾਣ ਨੇ, ਸਾਡੇ ਕੋਲ ਸਾਰਾ ਕੁਛ ਆਪਣਾ ਹੈ। ਤਾਂ ਸਾਨੂੰ ਜੇਕਰ ਇੱਕ ਮਾਂ ਇੱਕ ਪਿਤਾ ਆਪਣੇ ਬੱਚੇ ਨੂੰ ਉਸ ਚੀਜ਼ ਦੀ ਜਿਹੜੇ ਮੁੱਲ ਨਹੀਂ ਦੱਸਣਗੇ ਉਹਨੂੰ ਆਪਣੇ ਸੱਭਿਆਚਾਰ ਨਾਲ ਨਹੀਂ ਜੋੜਨਗੇ ਤਾਂ
ਉਹਨਾਂ ਨੂੰ ਹੋਰ ਕੌਣ ਜੋੜੇਗਾ। ਹਰ ਇੱਕ ਚੀਜ਼ ਇੰਪੋਰਟੈਂਟ ਹੈ, ਹਿੰਦੀ ਵੀ ਜ਼ਰੂਰੀ ਹੈ, ਅੰਗਰੇਜ਼ੀ ਵੀ ਜ਼ਰੂਰੀ ਹੈ, ਪਰ ਜੇਕਰ ਤੁਹਾਨੂੰ ਆਪਣੀ ਪੰਜਾਬੀ ਮਾਂ ਬੋਲੀ ਤੁਹਾਨੂੰ ਆਪਣੇ ਖਿੱਤੇ ਦੀ ਭਾਸ਼ਾ ਨਹੀਂ ਆਉਂਦੀ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਤੁਸੀਂ ਹੋਰ ਭਾਸ਼ਾਵਾਂ ਦੇ ਨਾਲ ਵੀ ਇਨਸਾਫ ਕਰ ਸਕੋਗੇ। ਇਨਸਾਫ ਕਰ ਸਕੋਗੇ ਬਿਲਕੁਲ ਜੀ। ਤੁਹਾਡੀਆਂ ਬੜੀਆਂ ਪਿਆਰੀਆਂ ਜੀਆਂ ਗੱਲਾਂ ਸੀ ਮਾਂ ਬੋਲੀ ਨੂੰ ਲੈ ਕੇ, ਪਰ ਫਿਲਹਾਲ ਬੇਲਾ ਇੱਕ ਨਿੱਕੀ ਜੀ ਬ੍ਰੇਕ ਦਾ ਹੋ ਗਿਆ ਅਤੇ ਬ੍ਰੇਕ ਦੇ ਉਸ ਪਾਰ ਆਪਾਂ ਫਿਰ ਤੋਂ ਸਾਹਿਤ ਦੀਆਂ ਗੱਲਾਂ ਕਰਾਂਗੇ, ਕਵਿਤਾ ਦੀਆਂ ਗੱਲਾਂ ਕਰਾਂਗੇ। ਸੋ ਆ ਜਾਓ, ਮਿਲਦੇ ਹਾਂ ਬ੍ਰੇਕ ਤੋਂ ਬਾਅਦ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਸਾਹਿਤਿਕ ਤੰਦਾਂ ਦੇ ਵਿੱਚ। ਅਤੇ ਪ੍ਰੋਗਰਾਮ ਸਾਹਿਤਿਕ ਤੰਦਾਂ ਦੇ ਵਿੱਚ ਸਾਹਿਤ ਦੀ ਤੰਦ ਬੜੀ ਪੀੜ੍ਹੀ ਪੈ ਰਹੀ ਹੈ। ਮੈਮ ਕਮਲਗੀਤ ਜੀ ਸਾਡੇ ਦਰਮਿਆਨ ਨੇ। ਮੈਮ ਗੱਲਾਂ ਬਾਤਾਂ ਹੋ ਰਹੀਆਂ ਸੀ ਪੰਜਾਬੀ ਬੋਲੀ ਬਾਰੇ, ਹੈ ਨਾ, ਬੋਲਣ ਬਾਰੇ, ਬੱਚਿਆਂ ਬਾਰੇ, ਸਕੂਲ ਬਾਰੇ, ਅਤੇ ਮੈਂ ਕਹਿਣਾ ਵਿੱਚ ਵਿੱਚ ਥੋੜ੍ਹਾ ਜਿਹਾ ਕਵਿਤਾ ਵੀ ਸੁਣਾਉਂਦੇ ਰਹੋ ਤਾਂ ਥੋੜ੍ਹਾ ਜਿਹਾ ਹੋਰ ਵੀ ਵਧੀਆ ਲੱਗਦਾ ਪ੍ਰੋਗਰਾਮ ਦੇ ਵਿੱਚ। ਹਾਂਜੀ ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰੀ ਜਿੰਨੀ ਵੀ ਕਵਿਤਾ ਹੈ ਇਹ ਉਮੀਦ ਦੀ ਕਵਿਤਾ ਹੈ, ਜ਼ਿੰਦਗੀ ਦੀ ਕਵਿਤਾ ਹੈ। ਮੈਂ ਬਹੁਤ ਹੀ ਪੋਜ਼ਿਟਿਵ ਐਟੀਟਿਊਡ ਦੀ ਇੱਕ ਪਰਸਨ ਹਾਂ, ਅਤੇ ਮੈਂ ਹੁਣ ਤੁਹਾਨੂੰ ਇੱਕ ਆਪਣੀ ਇੱਕ ਕਵਿਤਾ ਸੁਣਾਉਣਾ ਚਾਹੁੰਦੀ ਹਾਂ, ਉਡੀਕ। ਇਹਨੂੰ ਵੀ ਬਹੁਤ ਪਾਠਕਾਂ ਵੱਲੋਂ ਪਸੰਦ ਕੀਤਾ ਗਿਆ ਜੀ। ਉਡੀਕ। ਉਹ ਦੇਖ, ਉਹ ਦੇਖ, ਟਾਹਣੀ 'ਤੇ ਪੁੰਗਰ ਪਿਆ ਹੈ ਕੋਈ ਨਵਾਂ ਪੱਤਾ। ਉਹ ਦੇਖ, ਟਾਹਣੀ 'ਤੇ ਪੁੰਗਰ ਪਿਆ ਹੈ ਕੋਈ ਨਵਾਂ ਪੱਤਾ। ਪੰਛੀ ਦਿਨ ਦਾ ਪੰਧ ਮੁਕਾ ਮੁੜ ਰਹੇ ਨੇ ਆਪੋ ਆਪਣੇ ਆਲ੍ਹਣਿਆਂ ਨੂੰ। ਤਿੱਖੜ ਦੁਪਹਿਰ ਮਗਰੋਂ ਵਰ ਪਈਆਂ ਨੇ ਕਿਤੇ ਬੇਪ੍ਰਤੀਤੀਆਂ ਕਣੀਆਂ। ਗਰਦ ਨਾਲ ਭਰਿਆ ਆਸਮਾਨ ਵੀ ਹੱਸ ਰਿਹਾ ਹੈ ਟਿਮ ਟਿਮਾਉਂਦੇ ਤਾਰਿਆਂ ਨਾਲ। ਹੁਣ ਤੂੰ ਵੀ ਤਾਂ ਆਪਣੇ ਵੱਲੋਂ ਆਉਂਦੀ ਹਵਾ ਦੀ ਤਾਸੀਰ ਬਦਲ। ਆਖਿਰ ਇਸ ਜਨਮ ਵਿੱਚ ਤਾਂ ਮੇਰੀ ਉਡੀਕ ਮੁੱਕਣੀ ਬਣਦੀ ਹੈ। ਕਿਆ ਬਾਤ ਹੈ, ਬੜਾ ਖੂਬਸੂਰਤ ਹੈ ਜਦੋਂ ਸ਼ਾਇਰ ਕੁਛ ਲਿਖਦਾ ਨਾ, ਉਹ ਆਸਮਾਨ ਤੱਕ ਮਿਣ ਦਿੰਦਾ, ਉਹ ਚੰਦ ਤਾਰਿਆਂ ਨੂੰ ਕਵਿਤਾਵਾਂ ਦੇ ਵਿੱਚ ਬੰਨ ਦਿੰਦਾ, ਸਮੁੰਦਰਾਂ ਨੂੰ ਬੰਨ ਦਿੰਦਾ, ਹੈ ਨਾ, ਤਾਂ ਉਹ ਇੱਕ ਬਿੰਬ ਸਿਰਜਦਾ, ਬਿੰਬ ਦੇ ਨਾਲ ਅਹਿਸਾਸ ਜੁੜਦਾ, ਜਦੋਂ ਸਾਹਮਣੇ ਵਾਲਾ ਸੁਣਦਾ ਤਾਂ ਉਹਨੂੰ ਇੱਕ ਚਮਤਕਾਰ ਜਾਂ ਚਮਕਾਰਾ ਜਿਹਾ ਦਿਖਾਈ ਦਿੰਦਾ, ਦ੍ਰਿਸ਼ ਚਿਤਰਨ ਇਸ ਤਰੀਕੇ ਨਾਲ ਕੀਤਾ ਜਾਂਦਾ। ਹਾਂ, ਸੋ ਬੜੀ ਪਿਆਰੀ ਕਵਿਤਾ ਸੀਗੀ ਜੀ। ਅਤੇ ਮੈਂ ਇੱਕ ਸੱਚ ਹੋਰ ਤੁਹਾਡੇ ਬਾਰੇ, ਮੈਮ ਬਾਰੇ ਗੱਲ ਦੱਸਣੀ ਚਾਹੁੰਦਾ ਕਿ ਮੈਮ ਸਰਕਾਰੀ ਸਕੂਲ ਦੇ ਵਿੱਚ ਹੀ ਮਤਲਬ ਵੀ ਜਿਵੇਂ ਪ੍ਰਿੰਸੀਪਲ ਨੇ, ਸੋ ਮੋਸਟਲੀ ਜਿਹੜੇ ਹੁੰਦੇ ਨਾ ਟੀਚਰ ਸਰਕਾਰੀ ਸਕੂਲਾਂ ਦੇ ਹੋ ਗਏ ਜਾਂ ਸਰਕਾਰੀ ਕੋਈ ਕਹਿ ਲਓ ਅਫਸਰ ਰੈਂਕ ਦੇ ਹੋ ਗਏ, ਹੈ ਨਾ, ਉਹ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਨੇ। ਸੋ ਮੈਮ ਇਸ ਗੱਲੋਂ ਵਧਾਈ ਦੇ ਪਾਤਰ ਨੇ ਕਿ ਮੈਮ ਨੇ ਆਪਣੀ ਗੁੜੀਆ ਨੂੰ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਇਆ 12th 'ਚ 12ਵੀਂ ਤੱਕ ਜੀ। ਸੋ ਕੀ ਕਹਿਣਾ ਚਾਹੋਗੇ, ਉਹ ਤੁਹਾਡੇ ਕੀ ਸੀਗਾ ਦਿਮਾਗ ਦੇ ਵਿੱਚ ਉਸ ਚੀਜ਼ ਨੂੰ ਲੈ ਕੇ? ਅਸਲ ਵਿੱਚ ਇੱਕ ਦੌਰ ਸੀਗਾ ਜਦੋਂ ਸਮਾਰਟ ਸਕੂਲ ਅਤੇ ਵੱਧ ਤੋਂ ਵੱਧ ਇਨਰੋਲਮੈਂਟ ਵਧਾਉਣ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ, ਹੈ ਨਾ ਜੀ, ਤਾਂ ਤੁਸੀਂ ਉਸ ਵੇਲੇ ਡਿਪਾਰਟਮੈਂਟ ਵੱਲੋਂ ਵੀ ਸੀਗਾ ਕਿ ਜੇਕਰ ਅਫਸਰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਲਾਉਣਗੇ ਤਾਂ ਅਸੀਂ ਹੋਰਾਂ ਬੱਚਿਆਂ ਨੂੰ ਵੀ ਆਪਣੇ ਸਕੂਲ ਦੇ ਵੱਲ ਅਟਰੈਕਟ ਕਰ ਸਕਦੇ। ਬਿਲਕੁਲ ਬਿਲਕੁਲ, ਇਸ ਚੀਜ਼ 'ਤੇ ਤੁਹਾਨੂੰ ਭਰੋਸਾ ਹੈਗਾ, ਤੁਸੀਂ ਉਹਦੇ ਬਾਰੇ ਵਿੱਚ ਦੂਸਰਿਆਂ ਨੂੰ ਵੀ ਭਰੋਸਾ ਦਵਾ ਸਕਦੇ ਹੋ। ਜੇਕਰ ਮੇਰਾ ਬੱਚਾ ਅੱਜ ਸਰਕਾਰੀ ਸਕੂਲ ਦੇ ਵਿੱਚ ਮੇਰੀ ਡਾਟਰ ਪੜ੍ਹੀ ਹੈ ਤਾਂ ਇਸਦਾ ਮਤਲਬ ਇਹ ਹੈਗਾ ਕਿ ਹੋਰ ਲੋਕ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਸੀਗੇ ਉਹਨਾਂ ਨੇ ਮੇਰੇ ਡਾਟਰ ਦੇ ਨਾਲ ਭਰੋਸਾ ਕੀਤਾ ਇਸ ਚੀਜ਼ ਦੇ ਕਿ ਜੇਕਰ ਇੱਕ ਪ੍ਰਿੰਸੀਪਲ ਮੈਡਮ ਆਪਣੀ ਬੇਟੀ ਨੂੰ ਸਰਕਾਰੀ ਸਕੂਲ 'ਚ ਲਾ ਸਕਦੇ ਆ ਤਾਂ ਫਿਰ ਅਸੀਂ ਕਿਉਂ ਨਹੀਂ ਲਾ ਸਕਦੇ। ਬੜਾ ਵਧੀਆ ਸੁਨੇਹਾ ਜਾਂਦਾ ਜੀ ਇਹ, ਮਤਲਬ ਵੀ ਅੱਜ ਕੱਲ੍ਹ ਨਾ ਵੈਸੇ ਇੱਕ ਪੜ੍ਹਾਈ ਬੱਚਿਆਂ ਨੂੰ ਪੜ੍ਹਾਉਣਾ ਬੜਾ ਔਖਾ ਹੋ ਗਿਆ ਜੀ, ਸਿੱਖਿਆ ਵਿੱਦਿਆ ਬੜੀ ਮਹਿੰਗੀ ਹੋ ਗਈ ਆ ਜੀ। ਸੋ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਖਾਂ ਰੁਪਇਆਂ ਦੀ ਫੀਸ ਭਰ ਕੇ ਪੜ੍ਹਾ ਸਕੇ ਬੱਚਿਆਂ ਨੂੰ। ਸਰਕਾਰੀ ਸਕੂਲਾਂ ਦੀ ਹਾਲਤ ਤਾਂ ਕਹਿ ਲਓ ਵੀ ਕਿਸੇ ਦੇ ਵੀ ਕਹਿ ਲਓ ਵੀ ਅੱਖੋਂ ਪਰੋਖੇ ਨਹੀਂ ਆ ਜੀ। ਸੋ ਸਰਕਾਰਾਂ ਅੱਜ ਕੱਲ੍ਹ ਵੈਸੇ ਸਰਕਾਰਾਂ ਜਿਵੇਂ ਨਵੀਂ ਸਰਕਾਰ ਵੀ ਆਈ ਆ ਉਹਨੇ ਉਹ ਵੀ ਕਹਿੰਦੇ ਸਿੱਖਿਆ ਦੇ ਉੱਤੇ ਕੰਮ ਕਰਾਂਗੇ। ਸੋ ਸਰਕਾਰਾਂ ਦਾ ਅਤੇ ਆਮ ਲੋਕਾਂ ਦਾ ਅਤੇ ਕਹਿ ਲਓ ਟੀਚਰਾਂ ਅਧਿਆਪਕਾਂ ਦਾ ਕਿੰਨਾ ਕਿੰਨਾ ਕੁ ਮਤਲਬ ਯੋਗਦਾਨ ਹੁੰਦਾ, ਹਿੱਸਾ ਹੁੰਦਾ ਇੱਕ ਸਰਕਾਰੀ, ਵੈਸੇ ਸਰਕਾਰੀ ਤੁਹਾਡੇ ਕੋਲ ਵੀ ਚੀਜ਼ਾਂ ਤਾਂ ਹੁੰਦੀਆਂ ਨੇ, ਤੁਹਾਡੇ ਕੋਲ ਮਸ਼ੀਨਰੀ ਤਾਂ ਸਾਰੀ ਹੈਗੀ ਹੋਈ ਆ, ਜੇ ਜ਼ਿੰਮੇਵਾਰੀ ਨਾਲ ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਨਿਭਾਓ, ਹੈ ਨਾ, ਸਮਝ ਕੇ ਤਾਂ ਤੁਸੀਂ ਵੀ ਚੰਗਾ ਹਿੱਸਾ ਪਾ ਸਕਦੇ ਹੋ। ਬਿਲਕੁਲ ਬਿਲਕੁਲ, ਦੇਖੋ ਜੀ ਜੇਕਰ ਆਪਾਂ ਪਿਛਲੇ ਸਮੇਂ ਦੀ ਤੁਸੀਂ ਪਿਛਲੇ ਕੁਛ ਸਮੇਂ ਦੀ ਗੱਲ ਕਰਦੇ ਹੋ ਉੱਥੇ ਨਿਗਾਹ ਮਾਰਦੇ ਹੋ, ਹੈ ਨਾ ਜੀ, ਤਾਂ ਸਮਾਰਟ ਸਕੂਲ ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਵੱਲ ਵਿਸ਼ੇਸ਼ ਜ਼ੋਰ ਦਿੱਤਾ ਗਿਆ ਹੈ ਕਿ ਬਾਹਰਲੇ ਸੂਬਿਆਂ ਦੀ ਤਰਜ਼ ਦੇ ਉੱਪਰ ਜਿਹੜੇ ਪੰਜਾਬ ਦੇ ਸਕੂਲ ਵੀ ਉਹ ਵੀ ਸਮਾਰਟ ਹੋਣੇ ਚਾਹੀਦੇ ਨੇ। ਜਦੋਂ ਤੁਸੀਂ ਜਦੋਂ ਪੂਰਾ ਵਿਸ਼ਵ ਸਮਾਰਟ ਬਣ ਰਿਹਾ ਤਾਂ ਸਾਡੇ ਸਕੂਲ ਸਮਾਰਟ ਕਿਉਂ ਨਹੀਂ ਹੋਣੇ ਚਾਹੀਦੇ? ਬਿਲਕੁਲ, ਤਾਂ ਤੁਸੀਂ ਕਿਸੇ ਵੀ ਸਕੂਲ ਦੇ ਵਿੱਚ ਜਾ ਕੇ ਪੰਜਾਬ ਦੇ ਕਿਸੇ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਾ ਕੇ ਤੁਸੀਂ ਨਜ਼ਰ ਮਾਰੋ ਤਾਂ ਉਹ ਤੁਹਾਨੂੰ ਪੂਰੀਆਂ ਦੀਆਂ ਪੂਰੀਆਂ ਸਹੂਲਤਾਂ ਦੇ ਨਾਲ ਲੈਸ ਮਿਲੂਗਾ।
ਸਾਡੇ ਪੂਰੇ ਦੇ ਪੂਰੇ ਕਮਰੇ ਜਿਹੜੇ ਨੇ ਉਹ ਸਮਾਰਟ ਬਣੇ ਹੋਏ ਨੇ, ਪ੍ਰੋਜੈਕਟਰ ਦੇ ਨਾਲ ਉੱਥੇ ਪੜ੍ਹਾਈ ਕਰਵਾਈ ਜਾ ਰਹੀ ਹੈ, ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਸਾਇੰਸ ਲੈਬ ਹੈ, ਕੰਪਿਊਟਰ ਲੈਬ ਹੈ, ਲਾਇਬ੍ਰੇਰੀ ਹੈ, ਮੇਰੇ ਸਕੂਲ ਦੇ ਵਿੱਚ ਇੱਕ ਡਿਜੀਟਲ ਲਾਇਬ੍ਰੇਰੀ ਬਣ ਰਹੀ ਹੈ। ਜਦੋਂ ਇਹ ਸਾਰਾ ਕੁਝ ਸਰਕਾਰੀ ਸਕੂਲਾਂ ਦੇ ਵਿੱਚ ਅਵੇਲੇਬਲ ਹੈ ਤਾਂ ਫਿਰ ਸਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆਪਣੇ ਪੈਸੇ ਵੇਸਟ ਕਰਨ ਦੀ ਕੀ ਜ਼ਰੂਰਤ ਹੈ? ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਤੁਸੀਂ ਆਪਣੇ ਬੱਚੇ ਨੂੰ 12ਵੀਂ ਤੱਕ ਹੀ ਵਿੱਦਿਆ ਨਹੀਂ ਦਿਵਾਉਣੀ ਹੈਗੀ। ਇੱਕ ਮਿਡਲ ਕਲਾਸ ਜਿਹੜਾ ਪੇਰੈਂਟਸ ਹੈਗਾ ਉਹ ਨਾ ਇੱਕ ਐਲੀਟ ਕਲਾਸ ਦੇ ਦੀ ਜਿਵੇਂ ਆਪਾਂ ਕਹਿੰਦੇ ਵੀ ਰੀਸ ਕਰਕੇ ਉਹ ਚਾਹੁੰਦਾ ਕਿ ਜੇ ਇਹਦਾ ਬੱਚਾ ਇੱਕ ਵੱਡੀ ਵੈਨ ਦੇ ਵਿੱਚ ਜਾ ਰਿਹਾ, ਮੈਂ ਵੀ ਆਪਣੇ ਬੱਚੇ ਨੂੰ ਸੇਮ ਵੈਨ ਦੇ ਵਿੱਚ ਭੇਜਾਂ। ਹਰ ਇੱਕ ਦੇ ਆਪੋ ਆਪਣੇ ਆਰਥਿਕਤਾ, ਹਰ ਇੱਕ ਬੰਦੇ ਦੀ ਇੱਕ ਆਪਣਾ ਆਰਥਿਕ ਸਟੇਟਸ ਹੈਗਾ। ਆਪਾਂ ਆਪਣੇ ਬੱਚਿਆਂ ਨੂੰ 12ਵੀਂ ਤੱਕ ਜਿਹੜੀ ਵਿੱਦਿਆ ਹੈਗੀ ਉਹ ਸਰਕਾਰੀ ਸਕੂਲ ਦੇ ਵਿੱਚੋਂ ਦਵਾ ਕੇ ਉਹੀ ਉਹਦਾ ਬਚਪਨ ਤੋਂ ਲੈ ਕੇ 12ਵੀਂ ਤੱਕ ਦਾ ਸਾਰਾ ਪੈਸਾ ਤੁਸੀਂ ਸੇਵ ਕਰਕੇ ਉਹਦੇ ਫਰਦਰ ਕੈਰੀਅਰ ਦੇ ਵਿੱਚ ਜੇਕਰ ਇਨਵੈਸਟ ਕਰਦੇ ਹੈਗੇ ਹੋ ਤਾਂ ਉਹ ਬੱਚਾ ਜਿਹੜਾ ਹੈਗਾ ਤੁਸੀਂ ਉਸਨੂੰ ਵੱਧ ਸਫਲ ਬਣਾ ਸਕਦੇ ਹੋ। ਇੱਕ ਮਿਡਲ ਕਲਾਸ ਜਿਹੜਾ ਪੇਰੈਂਟਸ ਹੈ ਉਹ ਵੀ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰ ਸਕਦਾ। ਤੁਹਾਨੂੰ ਬਕਾਇਦਾ ਇਹ ਹੁੰਦਾ ਕਿ ਜੋ ਚੀਜ਼ ਤੁਹਾਨੂੰ ਫਿਲਹਾਲ ਫ੍ਰੀ ਦੇ ਵਿੱਚ ਮਿਲ ਰਹੀ ਹੈ ਗਵਰਨਮੈਂਟ ਸਕੂਲਾਂ ਦੇ ਵਿੱਚ, ਤੁਹਾਨੂੰ ਉਹਦੇ 'ਤੇ ਪੈਸਾ ਇਨਵੈਸਟ ਕਰਨ ਦੀ ਲੋੜ ਨਹੀਂ। ਪਤਾ ਨਹੀਂ ਕੀ ਗੱਲ ਹੈ ਮੈਮ, ਮੈਂ ਇਹ ਬੜੀ ਗੱਲ ਨੋਟ ਕਰੀਏ ਵੀ ਜਿਹੜੀ ਚੀਜ਼ ਫ੍ਰੀ 'ਚ ਮਿਲ ਰਹੀ ਹੋਵੇ ਨਾ ਉਹਦੀ ਕਦਰ ਵੀ ਨਹੀਂ ਹੁੰਦੀ, ਹੈ ਨਾ? ਅਤੇ ਦੂਜੀ ਗੱਲ ਤੁਸੀਂ ਕਿਹਾ ਵੀ ਕਾਫੀ ਕੁਝ ਹੈਗਾ ਸਰਕਾਰੀ ਸਕੂਲਾਂ 'ਚ, ਪਰ ਮੋਸਟਲੀ ਨਾ ਮਤਲਬ ਉਨਾ ਜਿੰਨਾ ਚਾਹੀਦਾ ਹੈਗਾ ਐਜ਼ ਕੰਪੇਅਰ ਟੂ ਪ੍ਰਾਈਵੇਟ ਸਕੂਲਸ, ਪਰ ਉਹਨਾਂ ਦੀ ਫੀਸ ਦਾ ਹੀ ਬੜਾ ਕਹਿ ਲਓ ਫਰਕ ਹੁੰਦਾ ਹੈਗਾ ਗਾ, ਉਸ ਪੱਧਰ ਦਾ ਹਾਲੇ ਨਹੀਂ ਹੁੰਦਾ। ਕਈ ਸਕੂਲ ਗਿਣਵੇਂ ਚੁਣਵੇਂ ਹੈਗੇ ਆ, 2-4% ਜਿਵੇਂ ਤੁਹਾਡੇ ਸਕੂਲ ਹੋ ਗਿਆ, ਉਹ ਵੀ ਆਪਣੇ ਬਾਹਰ NRI ਭਰਾਵਾਂ ਦੇ ਸਹਿਯੋਗ ਸਦਕਾ ਹੋ ਗਿਆ ਕਿ ਨਹੀਂ? ਅਤੇ ਗੱਲ ਕਰੀਏ ਜੇ ਅਧਿਆਪਕਾਂ ਦੀ, ਅਧਿਆਪਕਾਂ ਦੀ ਜ਼ਿੰਮੇਵਾਰੀ ਦੀ, ਜਾਂ ਆਉਣ ਵਾਲੇ ਭਵਿੱਖ ਦੇ ਅਧਿਆਪਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ ਜੀ, ਤੁਹਾਡੇ ਸਵਾਲ ਵਿੱਚ ਦੋ ਸਵਾਲ ਲੁਕੇ ਹੋਏ ਹੈ, ਹੈ ਨਾ? ਪਹਿਲੀ ਗੱਲ ਤਾਂ ਇਹ ਹੈਗਾ ਕਿ ਜਦੋਂ ਸਾਰਾ ਕੁਝ ਬਦਲ ਰਿਹਾ ਤਾਂ ਸਕੂਲ ਵੀ ਬਦਲ ਰਹੇ ਆ। ਸਕੂਲ ਪੂਰੀ ਤਰ੍ਹਾਂ ਬਦਲ ਚੁੱਕੇ ਆ। ਤੁਸੀਂ ਸਕੂਲਾਂ ਦੇ ਵਿੱਚ, ਤੁਸੀਂ ਮੇਰੇ ਸਕੂਲ ਵਿੱਚ ਵਿਜ਼ਿਟ ਕੀਤੀ ਆ, ਤੁਸੀਂ ਕਿਸੇ ਵੀ ਸਰਕਾਰੀ ਸਕੂਲ ਵਿੱਚ ਵਿਜ਼ਿਟ ਕਰੋਗੇ ਤਾਂ ਸਰਕਾਰੀ ਸਹਾਇਤਾ ਦੇ ਨਾਲ, ਉਸ ਤੋਂ ਇਲਾਵਾ ਜਿਹੜੇ NRI ਭਰਾ ਨੇ ਸਾਰੇ ਆਪਣੇ, ਜਿਵੇਂ ਨਵਦੀਪ ਗਰੇਵਾਲ ਜੀ ਹੋ ਗਏ, ਉਹਨਾਂ ਵਰਗੇ ਬਹੁਤ ਹਰੇਕ ਨਵਦੀਪ ਗਰੇਵਾਲ ਕਿਸੇ ਨਾ ਕਿਸੇ ਸਕੂਲ ਦੇ ਨੂੰ, ਸਕੂਲ ਨੂੰ ਸਪੋਰਟ ਕਰ ਰਹੇ ਆ। ਤਾਂ ਐਸੇ ਸਕੂਲਾਂ ਦੇ ਵਿੱਚ ਜਿਹੜੀ ਕੋਈ ਕੁਛ ਹੈਲਪ ਸਰਕਾਰ ਕਰ ਰਹੀ ਹੈ, ਕੁਛ ਸਾਡਾ ਭਾਈਚਾਰਾ ਕਰ ਰਿਹਾ, ਕੁਛ ਸਾਡੀਆਂ ਪੰਚਾਇਤਾਂ ਕਰ ਰਹੀਆਂ ਨੇ, ਕੁਛ ਸਾਡੇ NRI ਵੀਰ ਕਰ ਰਹੇ ਨੇ, ਉਸ ਨਾਲ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਨੇ, ਅਤੇ ਉਹ ਪ੍ਰਾਈਵੇਟ ਸਕੂਲਾਂ ਨੂੰ ਬਕਾਇਦਾ ਟੱਕਰ ਦੇ ਰਹੇ ਨੇ, ਮੇਰਾ ਸਕੂਲ ਪ੍ਰਾਈਵੇਟ ਸਕੂਲ ਨੂੰ ਟੱਕਰ ਦੇ ਰਿਹਾ। ਦੂਜੀ ਤੁਸੀਂ ਗੱਲ ਕਰ ਰਹੇ ਹੋ ਫਿਊਚਰ ਦੇ ਅਧਿਆਪਕਾਂ ਦੀ, ਮੈਂ ਸਾਰੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰੈਜ਼ੈਂਟਲੀ ਨਵੇਂ ਭਰਤੀ ਹੋਏ ਸਾਰੇ ਅਧਿਆਪਕ ਨੇ, ਮੈਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਦੇਖੋ, ਜਦੋਂ ਸਾਨੂੰ ਨੌਕਰੀ ਨਹੀਂ ਮਿਲੀ ਹੁੰਦੀ ਉਸ ਟਾਈਮ ਸਾਡੇ ਅੰਦਰ ਇੱਕ ਭਾਵਨਾ ਹੁੰਦੀ ਹੈ, ਬਹੁਤ ਜੋਸ਼ ਹੁੰਦਾ ਕਿ ਜੇ ਮੈਨੂੰ ਨੌਕਰੀ ਮਿਲ ਗਈ ਮੈਂ ਸਮਾਜ ਲਈ ਇਹ ਕਰ ਦੇਣਾ, ਮੈਂ ਸਮਾਜ ਲਈ ਐਂ ਕਰ ਦੇਣਾ, ਮੈਂ ਆਹ ਚੇਂਜ ਲਿਆ ਦੂੰਗਾ, ਹੈ ਨਾ? ਪਰੰਤੂ ਕਈ ਵਾਰੀ ਕੀ ਹੁੰਦਾ, ਉਹ ਨੌਕਰੀ ਮਿਲਣ ਤੋਂ ਬਾਅਦ ਜਿਹੜਾ ਸਾਡਾ ਜੋਸ਼ ਹੈਗਾ ਉਹ ਠੰਡਾ ਪੈ ਜਾਂਦਾ, ਅਸੀਂ ਕਿਤੇ ਕੰਫਰਟ ਜ਼ੋਨ ਦੇ ਵਿੱਚ ਚਲੇ ਜਾਂਦੇ ਹਾਂ। ਨੌਕਰੀ ਮਿਲਣ ਤੋਂ ਬਾਅਦ ਕੰਫਰਟ ਜ਼ੋਨ ਦੇ ਵਿੱਚ ਜਾਣਾ ਸਭ ਤੋਂ ਖਤਰਨਾਕ ਹੁੰਦਾ ਹੈ। ਇੱਕ ਸੁਰਜੀਤ ਪਾਤਰ ਸਾਹਿਬ ਦੀਆਂ ਸਤਰਾਂ ਨੇ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਤਾਂ ਤੁਸੀਂ ਪੁਰਾਣਿਆਂ ਰਾਹਾਂ 'ਤੇ ਨਹੀਂ ਤੁਰਨਾ, ਤੁਸੀਂ ਆਪਣੇ ਰਾਹ ਵੱਖਰੇ ਬਣਾਉਣੇ ਨੇ। ਇਸ ਚੀਜ਼ ਨੂੰ ਹਮੇਸ਼ਾ ਆਪਣੇ ਦਿਮਾਗ ਵਿੱਚ ਰੱਖਣਾ ਕਿ ਜੇਕਰ ਕਿਸੇ ਅਧਿਆਪਕ ਨੇ ਤੁਹਾਨੂੰ ਮਿਹਨਤ ਨਾਲ ਪੜ੍ਹਾਇਆ ਤਾਂ ਅੱਜ ਤੁਸੀਂ ਅਫਸਰ ਬਣ ਕੇ ਇੱਥੇ ਵਿਚਰ ਰਹੇ ਹੋ। ਹਾਂ, ਜੇਕਰ ਤੁਸੀਂ ਆਪਣੇ ਵਿਦਿਆਰਥੀਆਂ ਨੂੰ ਮਿਹਨਤ ਨਾਲ ਪੜ੍ਹਾਓਗੇ ਤਾਂ ਓਬਵੀਅਸਲੀ ਤੁਹਾਨੂੰ ਜ਼ਿੰਦਗੀ ਦੇ ਕਿਸੇ ਰਾਹ ਦੇ ਉੱਪਰ ਕਿਸੇ ਬੱਚੇ ਨੇ ਪਿੱਛੋਂ ਆਵਾਜ਼ ਮਾਰ ਕੇ ਕਹਿਣਾ ਕਿ ਸਰ I am your student, ਮੈਂ ਇਸ ਸੰਸਥਾ ਦੇ ਵਿੱਚ ਫਲਾਣਾ ਅਫਸਰ ਲੱਗਿਆ ਹੋਇਆ, ਤਾਂ ਉਸ ਸਮੇਂ ਜਿਹੜਾ ਅਧਿਆਪਕ ਦਾ ਸਿਰ ਹੈਗਾ ਉਹ ਮਾਣ ਦੇ ਨਾਲ ਉੱਚਾ ਹੋ ਜਾਂਦਾ। ਸਾਨੂੰ ਸਮਾਜ ਦੇ ਲਈ ਜੇਕਰ ਅਸੀਂ ਕੁਛ ਸਿਰਜਣਾ ਹੈ, ਜੇਕਰ ਅਸੀਂ ਵਿਦਿਆਰਥੀਆਂ ਨੂੰ, ਆਪਣੇ ਸਟੂਡੈਂਟਸ ਨੂੰ, ਜਿਵੇਂ ਅਸੀਂ ਆਪਣੇ ਬੱਚੇ ਬਾਰੇ ਸੋਚਦੇ ਹਾਂ ਜੀ ਕਿ ਮੇਰਾ ਬੱਚਾ ਅਫਸਰ ਬਣ ਜਾਵੇ, ਜੇ ਮੇਰਾ ਬੱਚਾ ਅਫਸਰ ਬਣ ਜਾਵੇ ਤਾਂ ਮੇਰਾ ਵਿਦਿਆਰਥੀ ਵੀ ਅਫਸਰ ਬਣਨਾ ਚਾਹੀਦਾ, ਇਹ ਮੇਰੇ ਬੱਚੇ ਦੇ ਅਫਸਰ ਬਣਨ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਵੱਡੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ। ਤਾਂ ਸਾਨੂੰ ਜੇਕਰ ਅਸੀਂ ਸਮਾਜ ਲਈ ਕੁਛ ਸਿਰਜਾਂਗੇ ਤਾਂ ਹੀ ਕੁਦਰਤ ਸਾਡੇ ਲਈ ਕੁਛ ਸਰਜੇਗੀ। ਬਿਲਕੁਲ, ਗਿਵ ਐਂਡ ਟੇਕ ਪ੍ਰੋਸੈਸ ਹੈ ਜੀ। ਬਿਲਕੁਲ ਜੀ, ਜੇ ਕਹਿ ਲਓ ਸਮਾਜ ਬਦਲਣਾ, ਦੁਨੀਆ ਬਦਲਣੀ ਆ, ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਲਓ ਵੀ ਬਦਲਣਾ ਪਊਗਾ, ਚੱਕਣਾ ਪਊਗਾ ਉੱਪਰ, ਹੈ ਨਾ? ਉਹਨੂੰ ਸਿੱਖਿਆ ਦੇ ਪੱਧਰ ਤੋਂ, ਬੌਧਿਕ ਪੱਧਰ ਤੋਂ ਸਾਹਿਤ ਨਾਲ ਜੋੜਨਾ ਹੀ ਪੈਣਾ, ਨਾਲ ਨਾਲ ਉਹਨੂੰ ਕਹਿ ਲਓ ਤਕਨੀਕੀ ਸਿੱਖਿਆ ਵੀ ਦਿਵਾਉਣੀ ਆ, ਭਾਸ਼ਾਈ ਗਿਆਨ ਵੀ ਦਿਵਾਉਣਾ, ਹਰ ਇੱਕ ਚੀਜ਼ ਨਾਲੋਂ ਨਾਲ ਚੱਲਣੀ ਚਾਹੀਦੀ ਆ। ਅਤੇ ਮੈਂ ਕਹਿੰਦਾ ਜੀ, ਇੱਕ ਕਵਿਤਾ ਜੇ ਤੁਸੀਂ ਹੋਰ ਸੁਣਾ ਦਿਓ ਤਾਂ, ਕੋਈ ਹੋਰ ਵਿਸ਼ੇ ਦੀ, ਕੋਈ ਚਾਹੇ ਕੁਦਰਤ ਨਾਲ ਸੰਬੰਧਿਤ ਕੋਈ ਕਵਿਤਾ। ਮੈਂ ਤੁਹਾਨੂੰ ਇੱਕ
अगली जिहड़ी कविता हैगी आ उह वातावरण नाल संबंधित हैगी है, क्योंकि मैं इस चीज़ नूं महसूस करदी हाँ कि अज कल जिस तरह वातावरण का सनैरियो चेंज हो रहा है ना, तो एक साहित दे राही भी असीं इस दे विच बहुत योगदान पा सकते हैं। मैं तुहाडी गल नूं टोक के कह रहा कि ये तुसीं जिहड़ी गल कर रहे हो ना ये मेरे दिल की गल है, क्योंकि आने वाला समा ना बड़ा कह लो गर्मी ज़्यादा हो रही आ बढ़ रहा है ना, आने वाला समा बड़ा खतरनाक आ, पौन पानी सही नहीं रहा है, सो कुदरत दे लई लिखना लेखक का फर्ज बनता। सो सुनाओ जी तुसीं इरशाद कविता नूं। हाँ जी बिल्कुल, असल विच ना मैं तुहानूं इह प्लीज़ इह ऐड ऑन करना चाहूँगी कि किते किते ना असीं सोच लैंदे आ कि साडे बच्चे साडी यंग जिहड़ी जनरेशन आ उह सारा कुछ तो यह गलियां च लंघदी फिरदी सीख जूगी। हाँ जी, कई चीज़ां नूं सानूं सिखाउणा पैंदा, सानूं बच्चियां नूं जागरूकता देण दी लोड़ हैगी है, जिन्ना असीं उन्हां नूं एजुकेशन देवांगे, जिन्नी असीं उन्हां नूं नॉलेज देवांगे उही उह नॉलेज फ्यूचर दे विच यूज़ करनगे। जेकर असीं दसांगे कि वातावरण दीआं इह समस्यावां ने आने वाले समें दे विच इस तरह का व्यवहार करके असीं वातावरण नूं होर लंबे समय तक सोहणा बना सकदे आ, बचा सकदे आ, है ना, जिवें प्लास्टिक नहीं यूज़ करना। हाँ बिल्कुल जी बिल्कुल, होर कूड़ा करकट बाहर नहीं सुट्टना, होर चीज़ां वी, है ना। हाँ जी, इहदे नाल संबंधित है मेरी एक कविता है कुदरत ते मानव। गुस्से विच भरी कुदरत, गुस्से विच भरी कुदरत आखदी हथ हला वे मेरियां पौणा दे विच मानवा तू दित्ती जहर रला। गुस्से विच भरी कुदरत आखदी हथ हला वे मेरियां पौणा दे विच मानवा तू दित्ती जहर रला विच नदियां नहरां सागरां विच नदियां नहरां सागरां तू दित्ता कूड़ मला एक दिन पीणो भी तरसेंगा, एक दिन पीणो भी तरसेंगा वे आ पानी गंदला। कीती वातावरण नाल छेड़छाड़, कीती वातावरण नाल छेड़छाड़ तू हटिया ना जालमा, कीती वातावरण नाल छेड़छाड़ तू हटिया ना जालमा हुण मौसम बेरहम हो गए रुत गई किहो जही आ। वे तू अजे भी संभल मानवा, वे तू अजे भी संभल मानवा वे मैं कुदरत अर्ज करा नहीं तो तेरियां गलतियां दा तू भरेगा हरजाना। क्या बात है जी, सो बड़ी प्यारी कविता तुसी सुनाई है सानू अखीर दे विच। सो अलविदा तो पहला तुसी सानू कुदरत दी कविता सुनाई, बड़ा वधिया लग्या मैम कमलगीत जी साडे दरम्यान अज तुसी हाजरी भरी आ प्रोग्राम साहित्यक तंदां दे विच साहित दी तंद पाई आ, सो तुहाडा बहुत बहुत शुक्रिया अज दे हाजरी लई। बहुत बहुत शुक्रिया जी, सत श्री अकाल। सो अज दे प्रोग्राम विच इन्ना ही, ते फिर किसे होर साहित्यकार नाल मिलांगे प्रोग्राम साहित्यक तंदां दे विच। तुसीं भी मां बोली नूं प्यार करदे रहो, बच्चियां नूं साहित दे नाल जोड़दे रहो, ते अपना रखो ख्याल, जुड़े रहो जस पंजाबी दे नाल। मैनूं दिओ इजाज़त, सत श्री अकाल।